डॉक्टर साहब, वैसे तो कोई इंसान जिस वक्त डॉक्टर बनता है तो वो किताबों नाल यकीनन दोस्ती होंगी है और बड़ा हार्ड वर्किंग होंदा है, किताब नाल उहदा रिश्ता बहुत पुराना और बहुत गूढ़ा होंदा है, तो फिर वो डॉक्टरी दे पेशे नू कबूल करता और फिर ये इन्वॉल्व होंदा है और डिग्री हासिल करता बनना पैंदा दुनिया के किसी इलम च नहीं पढ़निया पैंदियां और इवें कि कामयाब होने तो बाद ज्यादा पढ़निया पैंदियां ने सारी जिंदगी पढ़ना पैंदा क्योंकि वाहिद मेडिकल साइंस है जिहदे विच डेली नई तो नई चीज़ आ रही बिल्कुल हाँ और फिर मैं पूछना चाहवांगी कि एक डॉक्टर होने के नाल नाल दरसी किताबां ते पढ़निया ही ने लेकिन गैर निसाबी किताबां वल भी रुझान क्या रहा नहीं वो बड़ी जबरदस्त गल तुसीं कीती एक आदमी तपदे हुए सहरा च हुंदा ने जी जिहड़ा साइंस का स्टूडेंट है स्पैशली डॉक्टरी वाला इंज हुंदा समझो तुसीं जिस तरह वो अपना चुलस्तान च है धुप है गर्मी है उस तो बाद जिस वे थोड़ी जी उन्होंने टाइम मिलता तो जिस तरह साहले समुद्र से जाके बंद खनकी महसूस होंगी ने जी। या नखलिस्तान इस तरह यकीन करो जो आर्ट है हिस्ट्री है जी। पोइट्री है ये जड़ियाँ किताबा ने इलम है इन्होंने वाल जाके जरूर डॉक्टर सारे पढ़ते ताकि जेहन कोई सुकून मिले हर वे डाइंग क्राइंग एटमोसफियर उ किताबा है मर गया है कैंसर ने इंज हो गया गले का कैंसर हो गया आवाज खराब हो गई कांडोरा हो गया सुहाय पढ़ पढ़ के बंद जेहन एक्चुअली बड़ा खप जाता है और जरूरत होंगी है एक दूजी किताब की अदब की हिस्टरी की हिस्टरी बहुत खूबसूरत है तुम इंसान की हिस्टरी पिछले जाई जाओ तो बंद का जेहन खुलता जाता इस तो मैं मेरा इंटरेस्टेड है नहीं क्योंकि साड़ा राज मैं क्योंकि राजपूत है जी। राजपूत बरादरी का मैं चेयरमैन भी हाँ फिर उस तो बाद राजपूतों की मैं कोऑपरेटिव सोसाइटी भी बनाई इतने और राजपूत बच्चों को वज़ाइफ भी देते जी। उस तरह फिर मैंने इंटरेस्ट पैदा होया कि राजपूत चले कितों हिस्ट्री नाल दिलचस्पी फिर मैं राजपूत तो फिर जाहिर है हिस्ट्री नु तुसी जो स्टडी करना ते तां सी किताब पढ़ोगे आज किताब ही है नहीं बिल्कुल किताब तो बाहर तो कुछ नहीं किताब नाल तुसी 10,000 साल पिछे चले जांदे जी तुसी 5,000 पिछे चले जांदे जिहड़ा हुण ए किताब है जिहड़ी मेरे को राजपूतां दी मैं जिहदा सरप्रस्तियाल है जी इहदे विच साडी 5,000 साल पुरानी हिस्टरी दित्ती हुई है कद राजा भोज का जमाना सी दिल्ली दे उत्ते उस वक्त आया फिर उपदिष्टर सन आया फिर बिक्रमी सन आया फिर चले चले ईस्वी सन आ गया अच्छा आने यानी 141 राजपूत राज जिहड़े बादशाह सी हिस्टरी मैं दसदा पिया उन्होंने दिल्ली के तख्त हुकूमत की यह गल मैं जिहड़े दिल्ली गया साडी 5th सार कॉन्फ्रेंस सी नी ENT दी यकीन करो मैं उत्थे जिहड़े गल की मैं क्या जगह तो साडे बजुर्गों ने बनाई है और अज तो 5,000 साल पहले 141 जिहड़े बादशाह सी दे रूल्ड यकीन करो कि वो जिन्ना जो लोग सी ने 4,000 डॉक्टर बैठे हुए सी क्योंकि अशोका होटल जिन्ना वड्डा होटल मैं अज तक नहीं देखा वो सारे इस रसीमगी फैल गई सारे बिल्कुल इतने हो गए कि यकीन करो कि देखिए बंदा गल की कर रहा ये हिस्ट्री मैनू आंदी सी किताब मैं पढ़ी सी ते मैं तदे गल की थी बिल्कुल ठीक क्योंकि ये हर कौम का एक माजी हुंदा माजी आंदा किताबां दे नाल जी फिर असी इसी वजह तो एक किताब छोटी जी साडा बड़ा शौक है जो कि सज्जे खब्बे तो इनफॉर्मेशन मिलदी सी उस कर लईदा और इसी वजह तो उन्होंने मैंने जिसले इफ्तिताह होया नहीं 5वीं सार्क नाक कान गला कॉन्फ्रेंस और हर मुल्क का प्रेसिडेंट मैं पाकिस्तान रिप्रेजेंट कर रहा हाँ। कोई इंडिया नु कर रहा है कोई बंगलादेश श्रीलंका मालदीप नेपाल तो सारे असी जो अपने अपने मुल्कों के हेड से असी रिप्रेजेंट किया तो मैं जो उत्थे गया तो हम मसला सी कि मोमबत्ती कौन जलाएगा अच्छा। कैंडल लाइटिंग करके इफ्तिताह कौन करेगा यानी कॉन्फ्रेंस का हम मैं एक छोटे मुल्क का छोटे तो मुराद है साडा मुल्क रकबे के लिहाज ना आबादी के लिहाज ना इंडिया के ना तो साडा कोई कंपैरिजन नहीं अच्छा फिर दूसरा है कि मुसलमान मुल्क टोटल दो सी तो पांच मुल्क जिहड़े सीगे वह नॉन मुस्लिम सी अच्छा उधर भी मिनोरिटी च आ जाते देख उम्र के लिहाज में सब तो छोटा सी जिन्हें उत्थे बाकी ENT के डॉक्टर हाँ सारे मेरा उम्र च वड्डे अच्छा लेकिन उत्थे फिर इंडिया का जिहड़ा प्रेजिडेंट सी उन्हें कहा जी कि ये साडे सादात ने ये राजा रामचंद्र की नस्ल चू ने इन्होंने सारी हिस्ट्री दसी है लिहाजा उन्होंने मेरा हाथ फड़ के अगे किया जी मैं फोटो थानू हमने दिखा रहा ये नाजरी दिखाना भी मैं मोमबत्ती जला के उस 5वीं नक सार्क ENT कॉन्फ्रेंस जी एक यूनीक वाक्य सी मेडिकल हिस्टरी का इंडिया पाकिस्तान दे इफ्तिताह अल्लाह की मेहरबानी पाकिस्तान को भी इज्जत मिली उदे नाल सानू भी मिल गई उत्थे इतनी क्लैपिंग हुई यकीन करो मैं लोग डराते थे थले कि नहीं जी पाकिस्तानी खिलाड़ी तो जो होंगे उन्होंने बोतल मारते हैं उन्होंने चाबियां मारते हैं तो तुन तो हूट करेंगे मैं यार मैं अल्लाह मालिक है मैं जाना मैं उत्थे चला गया कलमा पढ़िया अपने आप को इया कना दो इया कनस्ता यकीन करो कि यार अल्लाह मैं तेरे को मदद मांगना मैं उत्थे जा रहा मेरी भी इज्जत रह जाए तो मेरे मुल्क की भी रह जाए वो मैं गल इतने अच्छे तरीके सारी उन्होंने समझाई उन्होंने को दूजा आंसर ही कोई नहीं और उन्होंने मैनू हाथ फड़ के उन्होंने कहा जी डॉक्टर साहब तुम कैंडल लाइटिंग करो मैं मोमबत्ती जलाई उन्होंने फोर्स ईवन 4-स्टार जनरल भी खड़ा मैडिकल कोर का हेड जरा ने जी एडमिरल VK सिंह DG मेडिकल कोर का जरा है मेडिकल सर्विसिज का ही वा सारे हाथ बंदे ही खड़ोते ने इस फोटो चला जी मेहरबानी मैं उत्थे इफ्तिताह कर रहा तो
पाकिस्तान यकीन करें एड्डी वड्डी साडी नुमाइंदगी होई सी उस सार्क दे च। अच्छा। यानी मैं दिल्ली का 2006 की गल करदा, इस तरीके दे नाल क्लैपिंग होई, थले 4000 ईएनटी दे डॉक्टर बैठे हुए सी। डॉक्टर साहब, ये सारा जिस जड़ा तुहानू, हां जी, मैं किताब पढ़ी हुई सी, मैं शुरू होया जिसले, मैं कहा जी 141 राजपूत जिहड़े राजे सी उन्होंने दिल्ली दे उत्ते कीता, दिल्ली नूं उन्होंने पहले बनाया, फिर इत्थे हुकूमत कीती, कंटीन्यूअसली मैं नाम लिया, ते मैं आई एम द डिसेंडेंट ऑफ दैट। ठीक है, असीं सारे देखो वो तो वक्त के नाल नाल जी इंसान का वक्त गुजरता है, चीज़ा चेंज होंगे ने। असी लोग जो मेजॉरिटी इतने इंडिया पाकिस्तान के लोग ओरिजिनली पहले सारे लोग हिंदू से, कोई 500 साल पहले मुसलमान हो गए, कोई 800 साल हो गए, कोई 300 साल पहले हो गए, तो मुसलमान होने से सानू फखर है, अल्लाह ताला की मेहरबानी असं मुसलमान है। लेकिन एक गल, हिस्टरी नहीं भुलनी चाहिए, जी कौम अपनी हिस्टरी भुल जाती खत्म हो जाती। बिल्कुल सही डॉक्टर साहब। वैसे तो डॉक्टरी बड़ा खुश्क सब्जेक्ट समझा जाता है, समझा जाता है कि डॉक्टर नू किसी होर पासे जान दी लोड़ नहीं, वह इस सिर सड़िया वगर उन्होंने किताबों च बैठा रहे तो वो फरागत और फुर्सत नहीं मिल सकती। बिल्कुल, लेकिन एक काम नू एडवेंचर के तौर पर करना जिहड़ा कि तुसी कीता, तुसी अपने प्रोफेशन नू अपनी, बिल्कुल अपने बुक रीडिंग जिहड़ी है ना, बिल्कुल ये बड़ी जरूरी है, जरूरी है। मेरी सब तो करीबी साथी मेरी मेरे को किताब है, और एक किताब मैं अपने नाज़रीन नू दिखाना चाहवांगी कि देखो कि जिस तरह ट्री बनाया डॉक्टर साहब ने, राजपूत नस्ल दा, ए देखो ए सारी ब्रांचेस ने, ब्रांचेस ने, राणा, पट्टी, टिवाणा, डाहा, और ए सारा जेड़ा ए दिखाना, श्याल, लक, जोईया, किराला, राय, राव, राठौर, ए सारी सारी राजपूतां दी, सारे राजपूत बरादरी दी, ए सब सब कास्ट ने, बिल्कुल, यानी इहदियां शाखां ने, मेन मुड्ढे ए ते ए इहदियां टहणियां ने, बिल्कुल। और ए डॉक्टर साहब, ए सोच कित्थों आई कि ए होना चाहीदा वे, पता की है मैं गल करदा, ए जरूरी है, ए पता की जिहड़े तुसीं किताब पढ़दे हो ने जी, थोड़ा जिहा तुहानू पता लगता है कि थोड़ी कौम की है, तुसी कित्थों ओरिजिन कीता जी। जे अपनी कौम का ओरिजिन का बंदे नूं पता होवे, असीं लोग बेसिकली जिहड़े जितने भी वी आर द एरियाज, वी केम फ्रॉम द सेंट्रल एशिया, इत्थे इंडस और गैंगिस की वादी च आके असी इस एरिए नूं ऑक्यूपाई किया, और बेसिकली असी खशत्रा सी, साडा काम सी टू फाइट एंड टू रूल, राजपूतां दा वेश जिहड़े सीगे उन्हां दा काम सी तजारत और खेतीबाड़ी जी, और ब्राह्मण जिहड़ा उत्ते सी उहदा काम सी अपना मतलब दीनी जो रसूमात अदा करना मंदिर दे, ते सब तो थले शुदरा सी जिन्हां दा काम सी खिदमत सफाई सुथराई करना। अच्छा, उतो जिसने मैं पढ़िया, मैं पढ़ के मैं कि यार ये चीज जड़ी है साड़ी इतनी ताबनाक साड़ा माजी है, मतलब इन्ने सुपर जीनियस असी लोग हां, और लोगों को पता लगना चाहिए, और इस एरिया दे विच देखो मेरा मकसद कहने दा कि इहदे विच इतना ज्यादा, और मैं फखर नाल दसांगा कि कायदे आजम जड़े सी वह भी राजपूत सी, वह काठियावाड़ तो नहीं सी बल्कि बेसिकली इस किताब भी जिक्र किया हुआ, मंडीगुमरी साहिबवाल तो माइग्रेट करके उन्होंने बुजुर्ग जड़े सी ने उत्थे गए कोई 200-300 साल पहले। फिर यह है कि इस तरह ही मैं दसांगा ज़ुल्फ़िकार अली भुट्टो साहब की भी ये है दिता हुआ जिक्र, वह भी जड़े दे केम फ्रॉम जैसलमीर, बेसिकली सिंधा से उतो आके लड़काने आके उन्होंने मतलब इन चीज़ों तू आ के जिसे बंद पता चलता है कि बई ए जी एक हिस्ट्री है, इतों तो असं किडे किडे लोगों का थोड़ा अगे लैके चलते हो, और राजपूत वारिया जोड़े से देखो जी अपना अगर पहले देखो इस इलाके रुकावट किने दी, बरूनी हमलावरों को राजा पुरस ने दी, राजा पोरस वाज दा फर्स्ट जिन्हें सिकंदर आजम ने मत्था लाया, वो यूरोप तो चलिया इथन सो जी, वो अगर किसी जगह के उत्ते जंग हुई है किसी ने उन्हें रुकावट दी है तो राजा पोरस ने दी, राजा पोरस ने जो जख्मी आले ले जाया गया उसके कोल दरिया जलम के किनारे, उन्होंने पूछा तेरे की सलूक किया जाए, मैं किताब पढ़ाई दे दिता होया, उन्हें कहा यार मैं तेरे को रहम दी या कोई दूजी अपील नहीं करता, बादशाह बादशाह वरना जो सलूक कर दे, एक बादशाह रहेगा एक बादशाह ने दूजे मार देना तू मैं फर्क कर, वो इतना इंप्रैस होया कहता यार एडा बहादुर कौम का बंदा है, उन्हें उन्होंने बादशाह देख के अगे चल पाया मुल्तान की तरफ, ये यानी मैं तुम्हें फैक्ट दसदा कुछ जवाब वह सुन के उन्हें कहा यार तू डिजर्व करना है कि तू इस इलाके से हुकूमत करें, सारियां किताब चो आ गई, हम मैं कितने लै गया 3000 साल पहले, बिल्कुल कितने सिकंदर आजम कितों चलिया मैसीडोनिया तो यूनान के नाल एक जगह से छोटी जी स्टेट, और ये बंदा 20 साल की उम्र के बालत कतल हो गया, एंड ही बिकेम द एम्परर, मैं हिस्ट्री दस रहा एक किताबों जो मैं पढ़ी है किताब, फिर विद इन 9 ईयर जिन्हें पूरी दुनिया फतह कर ली, चलता चलता अखीर इतने दरिया जन्म के किनारे आके बड़ी जबरदस्त जंग हुई सी राजा पुरस के नाल, वो तो आखिरी वक्त के उत्ते क्योंकि उन्होंने को टेक्नीक बेहतर सी, उन्होंने को घोड़ा सी, इन्होंने को हाथी सी, मेरा यह एनालिसिस है कि जिन्हों को हाथी होंगे हमेशा मार खा जाते हैं, जिन्हों को घोड़ा क्योंकि घोड़ा जंग के उसके फुर्तीला होंगे, अच्छा बल्कि उन्होंने उन्हें हार नहीं मिली, उन्होंने जो जख्मी क्या मरसी पी लिया, उन्हें क्या उन्हें क्या मैंने तुम फर्क करो, यानी ये चीज़ा जी अगर मैं किताब ना पढ़िया होंगे मैं अच्छा इतों जज्बा आता है, असी किसी के खिलाफ नहीं है, तसब नहीं है, लेकिन
कुरान मजीद भी आयत है, यानी उस कि हमने आपको कबीलों ग्रोह में तकसीम कर दिया ताकि आप दूसरों की शनाख्त कर सके, आइडेंटिफाई अपनी आइडेंटिफिकेशन आस्ते किसे नाल कतन सारे नहीं। मेरे तमाम कौमों चो लोग राजपूत तन तो अलावा गुजर भी मेरे दोस्त ने, अराई भी दोस्त ने, जट भी ने, सारे ना साडा तलक है। डॉक्टर साहब तुहानू लोगों ने कहा नहीं कि डॉक्टरां ते ऐस सच किसी चीज़ की जरूरत नहीं होंगी उरे परे हाथ पैर मारन की, उरे परे होर तरह की शनाख्त लभन की, तुसी इस पासे क्यों लग गए? देखो इहदी वजह की सी, किसे बुजुर्ग ने इस पासे ध्यान दवाया या किताब पढ़े? अपने नहीं, मैं नु किताब तो आया। अगर मैं कोई सही पढ़ो, इसे तरह का रिसाला पहले एक छपदा होंदा सी राजपूत, मैं नोए राजपूत रिसाला पढ़िया। अच्छा। मैं मेडिकल कॉलेज पढ़ता सी, उत्थों मैंने जल्दी हिस्ट्री का पता चलिया, कल हैगी किताब दी, ठीक है, जिन्हें किताब पढ़ ली वो अगे चला गया, जिन्हें नहीं किताब पढ़ी उन्हें बेचारे पता नहीं, वो गुआची गां की तरह खड़ा है। नहीं, किताब तो बहुत सारे लोगों ने पढ़ी, लेकिन परसेप्शन जड़ी है, परसेप्शन असल देखो, किताब में पढ़ो ना, फिर उन्हें समझो, फिर जो अच्छे पॉइंट्स उन्होंने पिक करो और उस वास्ते काम करो। हुण असीं राजपूत बच्चों स्कॉलरशिप भी दे देने, असीं राजपूत कोऑपरेटिव सोसायटी इत्थे थोड़ी जी लाहौर च, मैं मतलब मेन रोल अदा किया उसके वास्ते असी किया, फिर उस तो बाद साड़ी हर साल निशाने हैदर कॉन्फ्रेंस होंदी है, अल्लाह की मेहरबानी नाल पहला जिहड़ा निशाने हैदर है भी हिस्ट्री दे च है, निशाने हैदर वो राजपूत सी, कैप्टन सरवर सी जी गुजर खान तो, और कश्मीर के मास्ते उन्हें पहला निशाने हैदर मिले, सब तो बड़ा फौजी है, उस तो बाद दूसरा राजा अजीज पट्टी मिलया वो भी राजपूत सी, ही वाज फ्रॉम गुजरात 65 दी वार च, फिर उस तो बाद 71 शुरू होने लगी, राशिद मिनास मिनास भी राजपूत होंदे ने, वो पायलट सी, उन्हें मिलया निशाने हैदर, सब तो ज्यादा जिस बंदे नूं एजाज मिले ने वो मेजर शबीर शहीद सी, वो भी गुजरात तो सी, उन्हें वालद साहब इत्थे साडे दोस्त सी मेजर श्री पट्टी साहब, बल्कि मेजर शबीर शहीद जिहड़े सी ए परेज मुशरफ साहब दे कोर्समेट सी, 29th पीएमए लॉन्ग कोर्स ते, ये मैं बड़ी आम बंदे नूं नहीं पता। अच्छा, ठीक। और इन्होंने अपने कोर्स च टॉप किया सी, इन्हों को सोर्ड ऑफ आनर सी, ये तो अंदाजा लो कि बंदा शुरू कितना ब्राइट, एक तो वो बहादुर सी, तकड़ा सी, नाल उन्हों उत्थे नंबर वन यानी बेस्ट ग्रेजुएट उन्हों मतलब सोर्ड ऑफ आनर दी जाती है आजादी तलवार, उस तो बाद वो चल रहा सफर नाले पैण की जंग आ जाती है, वो इतनी बहादुरी दिखाई कि उन्हें 17 जुरत मिले। मैं बड़ी बड़ी अच्छी गल्लां दस रहा, फिर सर मेरी कौम मेरे लोग उन्होंने शहीदों की रूह में भी एक किस्म की तकवीत हो रही कि कोई बंदा उन्होंने जिक्र कर रहा। पैण की जंग तो बाद जल्द कतर की जंग लगी तो हैड सुलेमान की महाज के उत्ते उस शख्स को साड़ी गवर्नमेंट ने उस वक्त की जी निशाने हैदर दिता, और जिसनों इन्हें यानी आखिरी वक्त से इधर भी एमुनेशन खत्म हो गया, तो उधर जो इंडिया का मेजर से मेजर नारायण उसका भी एमुनेशन खत्म हो गया, दोनों की 10-10 लड़ाई हो गई, ये मैं तुम्हें हिस्टोरिकल वाक्य दसता। अच्छा। 10-10 लड़ाई हो गई, इन्हें मार दिता, उन्हें इन्हों शहीद कर दिता, और दोनों राजपूत सी, वो भी राजपूत सी, ये भी राजपूत सी, उन्हें इंडिया ने महावीर चक्र दिता, सब तो बड़ा आजाद नहीं जरा उन्होंने साढ़े जरा निशाने हैदर है, उन्होंने हाईएस्ट डेकोरेशन जो मैडल उन्होंने देता, इधर सानू असी तो देना ही देना, देना ही देना। अच्छा, उन्हें मिलिया हूँ ये तीन चीजा जिहड़ियां, ये राजा अजीज पट्टी भी इन्होंने अजीज सी, मेजर शबीर शहीद है, लेकिन उन्होंने को दो चीजा सी, उन्होंने को एक सोर्ड ऑफ आनर सी, ये भी बड़ियां आपत्ति दिया कि पीएमए जो पास आउट होए तो उन्होंने नंबर वन उन्होंने मतलब दिता एजाज, सोर्ड ऑफ आनर सी, दूसरा उन्होंने को निशाने आदर सी, लेकिन 17 जरूरत नहीं सी, जितने एजाज मेजर शबीर शहीद को मिले ने अज तक किसी फौजी को नहीं मिले, मैं जिम्मेदारी गल कर रहा, और साडे दिल च उन्हां दी इज्जत है, उन्हां दी वजह नाल पाकिस्तान कायम है, इस लाहौर जिथे मैं बैठा, अगर राजा अजीज पट्टी अपनी जान का कुर्बानी ना देंदे पैण दी जान च, अज देखो यह चीज़ा सानू उन्होंने नहीं भुलना चाहिए, इस वजह तो साड़ी जिहड़ी, मैं बल्कि राजपूत पट्टी एसोसीएशन का भी सैकटरी जनरल है, साड़ी जिहड़ी एसोसीएशन है पिछले 20 साल तो 20 वर्या तो असी निशाने आदर कॉन्फ्रेंस कराई दी है, उहदे च असी उह जिहड़े शहदा ने उन्हां दी किसी की वालदा किसी के बेटे नू किसी के नवासे नू असी बुलाई दा, और बुला के असी उन्हां दी वास्ते अच्छी गल भी करी दी है, उन्हां तोहफे तोहफे भी देने, उन्हां दी रूह नू तकवीर पहुंचती है, और उन्हें दोबारा असं अपनी तरफ कोशिश करते हैं कि उन्हें याद ताज़ा हो जाए। अच्छा डॉक्टर साहब, तो सारिया है, अच्छा सिर्फ चौथे नहीं, मैं तुम्हें होर दसदा, मेजर अक्रम से वो भी राजपूत से, फिर लांस नायक महफूज मिनास से वो भी राजपूत से, छे निशाने आदर, तो इस बरे से यदि हिस्ट्री है जी मैं किताब पढ़ी, पहला विक्टोरिया क्रॉस जो मिलिया ब्रिटिश दौर दे और राजा खुदादाद खान से चकवाल तो मौजा डब है जिदी वजह जे जिदी वजह ना मिलिट्री कॉलेज जेल बनया। अच्छा, मैं बड़ी हिस्ट्री दसदा, उस विक्टोरिया क्रॉस भी जेड़े सीगा वो भी मेजोरिटी से राजपूतों को मिले जेड़ा ब्रिटिश गवर्नमेंट ने, यानी एक कौम वारियर है, साडा तो कम ही सी, नहीं देखो खेतीबाड़ी साडा कम नहीं सी,
ਰਾਜਪੂਤ ਜਿਹੜਾ ਸੀ ਉਹਦੀ ਰਾਂ ਥੱਲੇ ਘੋੜਾ ਹੁੰਦਾ ਸੀ, ਹੱਜ ਤਲਵਾਰ ਹੁੰਦੀ ਸੀ, ਦੈਟਸ ਆਲ ਟੂ ਫਾਈਟ ਐਂਡ ਟੂ ਰੂਲ। ਖੇਤੀਬਾੜੀ ਤਜਾਰਤ ਇਹ ਵੇਸ਼ ਕੌਮ ਜਿਹੜੀ ਸੀ, ਵੇਸ਼ ਤਬਕਾ ਜਿਹੜਾ ਸੀ ਉਹ ਕਰਦਾ ਸੀ। ਅੱਛਾ, ਤੇ ਇਹ ਮਤਲਬ ਇਹ ਮੈਂ ਪੜ੍ਹਿਆ ਕਿਤਾਬਾਂ ਤੋਂ, ਉਹ ਪੜ੍ਹ ਕੇ ਫਿਰ ਮੇਰੇ ਦਿਲ 'ਚ ਜਜ਼ਬਾ ਪੈਦਾ ਹੋਇਆ ਕਿ ਯਾਰ ਇਹ ਜਿਹੜਾ ਚੀਜ਼ਾਂ ਨੇ ਇਹਨਾਂ ਨੂੰ ਮਤਲਬ ਅਸੀਂ ਥੋੜ੍ਹਾ ਜਿਹਾ ਅੱਗੇ ਲੈ ਕੇ ਚੱਲੀਏ। ਔਰ ਥੋੜ੍ਹਾ ਜਿਹਾ ਅਸੀਂ ਤਸੱਬ ਨਹੀਂ ਹੈ, ਮੈਂ ਫਿਰ ਗੱਲ ਕਰਦਾ ਸੀ ਕਿਸੇ ਦੇ ਖਿਲਾਫ, ਸਾਰੇ ਦੇ ਵਾਸਤੇ ਵੈਲ ਵਿਸ਼ਰ ਹੈ, ਲੇਕਿਨ ਇੱਕ ਦੂਸਰੇ ਦੀ ਅਸੀਂ ਸ਼ਨਾਖਤ ਜ਼ਰੂਰ ਕਰਦੇ। ਔਰ ਫਿਰ ਤੁਸੀਂ ਲੜਨਾ ਸ਼ੁਰੂ ਕਰ ਦਿੱਤਾ ਬਿਮਾਰੀਆਂ ਦੇ ਖਿਲਾਫ। ਬਿਮਾਰੀਆਂ ਖਿਲਾਫ ਬੜੀ ਜ਼ਬਰਦਸਤ ਗੱਲ ਕੀਤੀ, ਹੈ ਨਾ, ਉਹ ਜਿਹੜਾ ਉਹ ਜਜ਼ਬਾ ਉਹ ਫਿਰ ਸਾਡਾ ਇਹਦੇ ਉੱਤੇ ਆ, ਲੜਾਈ ਜਾਰੀ ਹੈ, ਜਾਰੀ ਹੈ ਹੁਣ ਸਾਡਾ, ਸਾਡੀ ਜਿਹੜੀ ਉਹ ਤਲਵਾਰ ਨਾਲ ਨਹੀਂ ਲੜਾਈ, ਬਲਕਿ ਅਸੀਂ ਹੁਣ ਆਪਣੇ ਹੱਥਾਂ ਦੇ ਨਾਲ ਲੋਕਾਂ ਦਾ ਨੱਕ ਜਿਹੜਾ ਹੈ ਉਹ ਟੁੱਟਿਆ ਹੋਇਆ ਤੈਨੂੰ ਸਿੱਧਿਆਂ ਕਰ ਦੇਈਦਾ, ਬੈਠਿਆ ਹੋਇਆ ਤੈਨੂੰ ਖੂਬਸੂਰਤ ਕਰ ਦੇਈਦਾ, ਕੰਨ ਦਾ ਪਰਦਾ ਪਾਛਿਆ ਹੋਇਆ ਤੈਨੂੰ ਸਿੰਦੇ ਹੀ। ਹੁਣ ਮੈਂ ਇਹਨੂੰ ਇਸ ਤਰ੍ਹਾਂ ਮਿਲਾਵਾਂਗੀ ਕਿ ਪਹਿਲੇ ਤੁਹਾਡੀ ਸ਼ਿਮਲੇ ਦੀ ਲੜਾਈ ਸੀ, ਹੁਣ ਤੁਹਾਡੀ ਨੱਕ ਦੀ ਲੜਾਈ। ਨੱਕ ਦੀ ਹੈ ਬਿਲਕੁਲ, ਹੈ ਨਾ, ਬਿਲਕੁਲ ਬਿਲਕੁਲ। ਮਤਲਬ ਉਹ ਮੈਂ ਤੁਹਾਨੂੰ ਕਾਨਫਰੰਸ ਦਿਖਾਇਆ ਨਹੀਂ, ਵਾਸ਼ਿੰਗਟਨ ਡੀਸੀ 'ਚ ਮੈਂ 2000 'ਚ ਨੋਜ਼ 2000 ਐਂਡ ਬਿਆਂਡ ਕਾਨਫਰੰਸ ਪਾਕਿਸਤਾਨ ਰਿਪ੍ਰੈਜ਼ੈਂਟ ਕੀਤਾ ਜੀ। ਔਰ ਦੂਸਰਾ ਹੈ ਮਨੀਲਾ ਦੇ ਵਿੱਚ, ਸਾਡੀ ਇੱਥੇ ਵੀ ਤੁਸੀਂ ਲਈ ਹੈ, ਇੱਥੇ ਲਵ ਦਾ ਨੋਜ਼, ਉੱਥੇ ਯਾਨੀ ਯਕੀਨ ਕੋ ਕਾਨਫਰੰਸ ਦਾ ਨਾਮ ਇਤਨਾ ਖੂਬ ਹੋਣਾ ਕਿ ਲਵ ਦਾ ਨੋਜ਼ ਆਪਣੇ ਨੱਕ ਨਾਲ ਪਿਆਰ ਕਰੋ। ਔਰ ਉਹਨੇ ਕਿਹਾ ਕਿ ਜ਼ਿੰਦਗੀ ਦੀ ਇਬਤਦਾ ਵੀ ਇੱਥੇ ਹੁੰਦੀ ਹੈ ਤੇ ਇਖਤਤਾਮ ਵੀ ਇੱਥੇ ਹੁੰਦਾ। ਔਰ ਨੱਕ ਜਿਹੜਾ ਹੈ ਉਹਨੂੰ ਉੱਚਾ ਕਰਨ ਵਾਸਤੇ ਲੋਕੀ ਬੜੇ ਬੜੇ ਵੱਡੇ ਕੰਮ ਕਰ ਜਾਂਦੇ ਨੇ ਕਿ ਨੱਕ ਨੀਵੀ ਨਾ ਹੋ ਜਾਏ। ਔਰ ਨੱਕ ਉਹ ਹੈ ਜਿਹਨੂੰ ਰੈਸਟ ਨਹੀਂ ਮਿਲਦਾ, ਯਕੀਨ ਕਰੋ, ਨੱਕ ਉਹ ਐਜ਼ ਆ ਰਾਤੀ ਸੁੱਤੇ ਹੁੰਦੇ ਤਦ ਵੀ ਥੋੜ੍ਹੇ ਐਸੇ ਕੰਮ ਕਰ ਰਿਹਾ, ਜਾਗਦੇ ਹੋ ਤੇ ਤਦ ਵੀ ਕੰਮ ਕਰ ਰਿਹਾ, ਤੇ ਇਸ ਤੋਂ ਮਤਲਬ ਇਹਦੀ ਕੇਅਰ ਕਰਨੀ, ਇਹਨਾਂ ਪਿਆਰ ਜ਼ਰੂਰ ਕਰੋ। ਸਹੀ, ਹਾਂ ਬਿਲਕੁਲ। ਅੱਛਾ ਡਾਕਟਰ ਸਾਹਿਬ, ਸਾਰਾ ਤੁਹਾਡਾ ਸਫ਼ਰ ਰੁਕਿਆ ਨਹੀਂ, ਰਾਜਪੂਤ ਰਸਾਲੇ ਤੋਂ ਬਾਅਦ ਫਿਰ ਤੁਸੀਂ ਸਾਰਕ ਵੱਲ ਟੁਰ ਪਏ, ਔਰ ਫਿਰ ਤੁਸੀਂ ਸਮਝਿਆ ਕਿ ਉੱਥੇ ਵੀ ਇੱਕ ਕਿਤਾਬੀ ਸ਼ਕਲ ਵਿੱਚ ਕੁਛ ਹੋਣਾ ਚਾਹੀਦਾ ਹੈ ਕਾਨਫਰੰਸਾਂ ਦੇ ਬਾਅਦ। ਕਿਤਾਬ ਦੇ ਨਾਲ ਤੁਸੀਂ ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ ਤੁਸੀਂ ਕਿਤਾਬ ਨਾਲ ਸਾਨੂੰ ਮੁਸਲਸਲ ਜੁੜੇ ਹੋਏ ਨਜ਼ਰ ਆਉਂਦੇ ਹੋ। ਉਹਦੀ ਵਜ੍ਹਾ ਪਤਾ ਕੀ, ਅਗਰ ਉਹਦੇ ਨਾਲ ਨਹੀਂ ਜੁੜਦੇ ਤੇ ਅੱਜ ਮੈਂ ਇਸ ਲੈਵਲ ਤੇ ਨਾ ਹੁੰਦਾ। ਮੈਨੂੰ ਅੱਲਾ ਨੇ ਜੋ ਇੱਜ਼ਤ ਦਿੱਤੀ ਹੈ, ਜੋ ਅੱਲਾ ਤਾਲਾ ਦਾ ਮੇਰੇ ਤੇ ਕਰਮ ਹੈ, ਉਹ ਕਿਤਾਬ ਦੀ ਵਜ੍ਹਾ ਨਾਲ ਹੈ। ਕਿਤਾਬ 'ਚ ਅਸੀਂ ਇਲਮ ਸਿੱਖਿਆ। ਹੁਣ ਸਾਰਕ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ, ਪਹਿਲੀ ਸਾਰਕ ਕਾਨਫਰੰਸ ਹੋਈ ਸੀ ਟਾਕੇ 'ਚ, ਉਹ ਜਿਵੇਂ ਮੈਂ ਰਿਪ੍ਰੈਜੈਂਟ ਕੀਤਾ, ਦੂਸਰੀ ਹੋਈ ਸੀ ਸਾਡੀ ਖਟਮੰਡੂ ਨੇਪਾਲ ਦੇ 'ਚ, ਤੀਸਰੀ ਜਿਹੜੀ ਸਾਰਕ ਕਾਨਫਰੰਸ, ਅੱਲਾ ਦੀ ਮਿਹਰਬਾਨੀ ਨਾਲ ਮੈਨੂੰ ਆਜ਼ਾਦ ਹੈ, ਮੈਂ ਪਾਕਿਸਤਾਨ 'ਚ ਕਰਵਾਈ, ਇਹ ਮੈਗਾ ਇਵੈਂਟ ਸੀ ਇੱਥੇ ਲਾਹੌਰ 'ਚ ਜੀ। ਇਹਦੇ 'ਚ ਯਕੀਨ ਕਰੋ ਕਿ ਇਤਨੀ ਜ਼ਬਰਦਸਤ ਸਾਡੀ ਇਹ ਮਤਲਬ ਕੁਲੈਕਸ਼ਨ ਸੀ ਲੋਕਾਂ ਦੀ ਇੱਥੇ ਸਾਡਾ ਲਾਹੌਰ 'ਚ ਪੀ ਸੀ ਹੋਟਲ ਸਾਡਾ, ਨਹੀਂ 1981 ਤੇ ਪਹਿਲੀ ਕਾਨਫਰੰਸ ਸੀ, ਨਹੀਂ ਉਹ ਤਾਂ ਨੈਸ਼ਨਲ ਲੈਵਲ 'ਤੇ ਸੀ। ਸਾਰਕ ਜਿਹੜੀ ਹੈ 2002 'ਚ ਹੋਈ ਹੈ, 2002 'ਚ ਮੈਂ ਕਰਾਈ ਹੈ। ਅੱਲਾ ਦੀ ਮਿਹਰਬਾਨੀ ਨਾਲ ਸਾਡੇ ਕੋਲ ਜਰਮਨੀ, ਅਮਰੀਕਾ ਔਰ 7 ਮੁਲਕਾਂ ਤੋਂ, ਬਾਕੀ ਸਾਰ ਕੰਟਰੀਜ਼ 'ਚੋਂ, ਬੰਗਲਾਦੇਸ਼ 'ਚੋਂ 40 ਡਾਕਟਰ ਸਪੈਸ਼ਲ, ਪ੍ਰੋਫੈਸਰ ਲਾਉਦੀਨ ਜਿਹੜਾ ਉੱਥੇ ਦਾ ਪ੍ਰੈਜ਼ੀਡੈਂਟ ਸੀ, ਉਹ ਉਹਨਾਂ ਨੂੰ ਲੈ ਕੇ ਸਪੈਸ਼ਲ ਪਹੁੰਚੇ ਇੱਥੇ। ਔਰ ਗਵਰਨਰ ਖਾਲਿਦ ਮਕਬੂਲ ਸਾਹਿਬ ਸੀ, ਉਹਨਾਂ ਨੇ ਬੜੀ ਮੁਹੱਬਤ ਔਰ ਪਿਆਰ ਕੀਤਾ, ਉਹਨਾਂ ਨੇ ਸਾਨੂੰ ਸਪੈਸ਼ਲ ਆਪਣੇ ਗਵਰਨਰ ਹਾਊਸ ਸਾਰਿਆਂ ਨੂੰ ਡਿਨਰ ਦਿੱਤਾ, ਫਿਰ ਉਹਦੀ ਰਿਸੈਪਸ਼ਨ ਦੇ ਦੌਰਾਨ ਉਹਨਾਂ ਨੇ ਬੜੀ ਅੱਛੀ ਸਪੀਚ ਕੀਤੀ। ਅੱਛਾ, ਫਿਰ ਉਸ ਤੋਂ ਬਾਅਦ ਇਹਦੀ ਇਨਾਗਰੇਸ਼ਨ ਹੋਈ, ਉਹ 'ਚ ਵੀ ਖਾਲਿਦ ਮਕਬੂਲ ਸਾਹਿਬ ਆਏ, ਫਿਰ ਵਫਾਕੀ ਵਜ਼ੀਰ ਸੈਦ ਜੋ ਉਸ ਵੇਲੇ ਸੀ ਨਸੀਰ ਖਾਨ, ਮਤਲਬ ਸਰਕਾਰੀ ਸਰਪ੍ਰਸਤੀ ਵੀ ਨਾਲ ਨਹੀਂ, ਦੇਖੋ ਕਿ ਸਾਰਕ ਹੈ ਨੇ ਬਿਲਕੁਲ ਵੀ, ਦੇਖੋ ਗੱਲ ਸੁਣੋ, ਜਿਸ ਤਰ੍ਹਾਂ ਯੂਰਪ ਨੇ ਯੂਰਪ ਯੂਨੀਅਨ ਬਣਾ ਲਈ ਹੈ, ਇੱਥੇ 7 ਮੁਲਕਾਂ ਦੀ ਤਨਜ਼ੀਮ ਹੈ ਨੀ, ਇਹਦੇ 'ਚ ਅਗਰ ਸਾਰੇ ਲੋਕ ਸਿਰ ਸੁੱਟ ਕੇ ਬਹਿ ਕੇ ਲੜਨ ਦੀ ਬਜਾਏ, ਮੇਰੀ ਜ਼ਾਤੀ ਰਾਏ ਹੈ, ਅਗਰ ਮੈਡੀਕਲੀ ਬਾਕੀ ਠੀਕ ਹੈ, ਉਹ ਸਾਡੇ ਇੱਕ ਆਪਣੇ ਮਿਸਾਇਲ ਨੇ, ਮੈਂ ਉਸ ਮੈਂ ਉਹਦੇ ਜੁਗਰਾਫਾਈ ਮਜ਼ਬੀ ਲਸਾਨੀ ਵਿੱਚ ਮੈਂ ਇੰਟਰਫੇਅਰ ਨਹੀਂ ਕਰਾਂ, ਐਟਲੀਸਟ ਫਾਰ ਮੈਡੀਕਲ ਕਾਜ਼ ਵਾਸਤੇ ਅਸੀਂ 7 ਮੁਲਕ ਜਿਹੜੇ ਸੀ ਅਸੀਂ ਫਿਰ ਇੱਥੇ ਲਾਹੌਰ 'ਚ ਬੈਠੇ। ਕਿਸੇ ਨੇ ਕੰਨ ਦੇ ਡੁੱਲਣ ਦੇ ਉੱਤੇ ਗੱਲ ਕੀਤੀ, ਕਿਉਂਕਿ ਇਹ ਡਿਸਚਾਰਜ ਸਾਡਾ ਇਸ ਖਿੱਤੇ ਦਾ ਬੜਾ ਵੱਡਾ ਮਸਲਾ। ਹੁਣ ਅਮਰੀਕਾ 'ਚ ਇਹ ਬਿਮਾਰੀ ਨਹੀਂ ਹੈ, ਲੰਡਨ 'ਚ ਇਹ ਨਹੀਂ ਹੈ, ਵੀ ਉੱਥੇ ਨਹੀਂ ਕੰਨ, ਉੱਥੇ ਕੰਨ ਹੀ ਨਹੀਂ ਵਗਦੇ, ਉੱਥੇ ਨਾ ਇਹਦੀ ਗਰਮ ਰਤੂਬਾ ਹਵਾ ਹੈ, ਨਾ ਇੰਨੇ ਜਰਾਸੀਮ ਨੇ, ਨਾ ਲੋਕਾਂ 'ਚ ਪਾਵਰਟੀ ਹੈ, ਐਜੂਕੇਸ਼ਨ ਹੈ, ਜਿੰਨੀ ਜਹਾਲਤ ਹੋਏਗੀ, ਜਿੰਨੀ ਗੁਰਬਤ ਹੋਏਗੀ। ਮੈਂ ਮੇਓ ਹਸਪਤਾਲ ਲਾਹੌਰ, ਜਿਹੜਾ ਪਾਕਿਸਤਾਨ ਦਾ ਸਭ ਤੋਂ ਵੱਡਾ ਹਸਪਤਾਲ ਹੈ, ਮੈਂ 19 ਸਾਲ ਕੰਮ ਕੀਤਾ 19 ਵਾਰ ਹਰ ਕਪੈਸਿਟੀ ਐਜ਼ ਅ ਸਪੈਸ਼ਲਿਸਟ ਰਜਿਸਟਰ, ਉਹ ਕੰਨ ਜਿਹੜਾ ਜਿੰਨਾ ਵਗਦਾ ਆਉਂਦਾ ਸੀ ਉਨਾ ਹੀ ਦੇਖਦਾ ਸੀ, 19 ਦੀ ਗੁਰਬਤ ਜ਼ਿਆਦਾ ਹੁੰਦੀ ਸੀ, ਜਿੰਨਾ ਬੱਚਾ ਗਰੀਬ ਹੈ 19 ਉਹਦਾ ਕੰਨ ਡੁੱਲਣ ਡਿਆ, ਉਨਾ ਹੀ ਉਹਦੇ ਕੰਨ ਚੋਂ ਗੰਦ ਨਿਕਲਦਾ ਸੀ। ਇਹ ਮੇਰੀ ਇੱਕ ਪਰਸਨਲ ਰਿਸਰਚ ਸੀ, ਯਾਨੀ ਕੋਲੈਸਟ੍ਰੋਟੋਮਾ ਇੱਕ ਬਣ ਜਾਂਦਾ, ਅਵੇਅਰਨੈਸ ਨਹੀਂ, ਬਿਲਕੁਲ ਵੀ ਸਮਝਦੇ ਨਹੀਂ, ਪਤਾ ਹੀ ਕੋਈ ਨਹੀਂ, ਦੇਖੋ ਛਪੜਾ ਜਾ ਕੇ ਨਹਾ ਰਹੇ ਨੇ, ਨਹਿਰਾਂ ਦੇ ਨਹਾ ਰਹੇ ਨੇ, ਕੱਲ੍ਹ ਵੀ ਮੇਰੇ ਕੋਲ 2 ਮਰੀਜ਼ ਆਏ ਨੇ, ਨਹਿਰਾਂ ਦੇ ਨਹਾ ਕੇ ਕੰਨ ਦੇ ਪਰਦੇ ਆਪਣੇ ਪੜਵਾ ਕੇ, ਕੰਨਾਂ 'ਚ ਫੰਗਸ ਉੱਲੀ ਲੱਗ ਜਾਂਦੀ ਹੈ। ਇਹ ਸਾਰਕ ਦੇ ਮੁਲਕਾਂ ਦੀ ਜਿਹੜੀ ਫਿਰ ਅਸੀਂ ਇਹ ਸਾਰੀ ਕੁਲੈਕਸ਼ਨ ਕੀਤੀ ਹੈ ਇਸ ਕਿਤਾਬ ਦੇ ਵਿੱਚ, 3rd ਸਾਰਕ ਕਾਨਫਰੰਸ ਜਿਹੜੀ ਸਾਹਮਣੇ ਪਈ ਹੈ, ਕਿ ਇੱਥੇ 3 ਬਿਮਾਰੀਆਂ ਬੜੀਆਂ ਕਾਮਨ ਹੈ ਜਿਹੜੀਆਂ ਯੂਰਪ 'ਚ ਨਹੀਂ ਹੈ। ਹੁਣ ਅਸੀਂ ਪੜ੍ਹਦੇ ਅਮਰੀਕਨ ਕਿਤਾਬਾਂ ਨੇ, ਉੱਥੇ ਤਾਂ ਬਿਮਾਰੀ ਨਹੀਂ ਹੈਗੀ, ਜਿਸ ਉੱਥੇ TB ਬਹੁਤ ਘੱਟ ਹੈ ਜੀ, ਉੱਥੇ ਯਾਨੀ ਇਸ ਬਿਮਾਰੀ ਦਾ ਇੱਥੇ ਤਾਂ ਬਹੁਤ ਇੰਸੀਡੈਂਟ ਹੈ ਠੀਕ, ਇੱਥੇ ਜੋ ਤਜਰਬਾ ਇਸ ਦਾ ਕੰਨ ਬਹਿਣ ਦੀ, ਮੈਂ ਫਿਰ ਕੋਲੈਸਟ੍ਰੋਟੋਮਾ ਇੱਥੇ ਲੱਭਦਾ ਉੱਥੇ ਨਹੀਂ ਲੱਭਦਾ,
ਉੱਥੇ ਦੀਆਂ ਜਿਹੜੀਆਂ ਕਿਤਾਬਾਂ ਪੜ੍ਹ ਕੇ ਅਸੀਂ ਇੱਥੇ ਦੇ ਬੰਦੇ ਦਾ ਇਲਾਜ ਪ੍ਰਾਪਰ ਨਹੀਂ ਕਰ ਸਕਦੇ। ਇਸ ਤੋਂ ਅਗਰ ਇਸ ਖਿੱਤੇ ਦੇ ਲੋਕ ਮੈਡੀਕਲੀ ਆਪਣੇ ਆਪਸ ਦੇ ਟ੍ਰਾਂਸਫਰ ਆਫ ਟੈਕਨੋਲੋਜੀ ਕਰਨ, ਇਸ ਤਰ੍ਹਾਂ ਦੀਆਂ ਕਾਨਫਰੰਸਿਸ ਹੁੰਦੀਆਂ ਰਹਿਣ, ਸ਼ੇਅਰ ਕਰਨ ਨੌਲੇਜ ਨੂੰ, ਇੱਥੇ ਦਾ ਬੰਦੇ ਦਾ ਦੇਖੋ ਗੱਲ ਸੁਣਨਾ ਮਿਜ਼ਾਜ ਹੋ ਰਿਹਾ, ਲਿਬਾਸ ਹੋ ਰਿਹਾ, ਖੁਰਾਕ ਹੋ ਰਿਹਾ। ਬਲਕਿ ਮੇਰੇ ਕੋਲ ਯਕੀਨ ਕਰੋ ਅਫਗਾਨਿਸਤਾਨ ਤੋਂ ਪੇਸ਼ੈਂਟ ਆਉਂਦੇ ਨੇ, ਟਾਈਪ ਆਫ ਸਕਿਨ ਅਲੱਗ ਹੈ। ਹਾਂ ਹਰ ਚੀਜ਼ ਅੱਛਾ, ਖੁਰਾਕ, ਮੌਸਮ। ਮੇਰੇ ਕੋਲ ਅਫਗਾਨਿਸਤਾਨ ਵੀ ਮਰੀਜ਼ ਆਉਂਦੇ ਨੇ, ਹੈਰਾਤ, ਕਾਬਲ, ਤੋਂ ਮੈਂ ਦੇਖਿਆ ਕਿ ਉਹਨਾਂ ਦਾ ਪੈਟਰਨ ਆਫ ਡਿਜ਼ੀਜ਼ ਕਦਰੇ ਮੁਖਤਲਿਫ, ਮੇਰਾ ਪਰਸਨਲ ਐਕਸਪੀਰੀਅੰਸ ਹੈ। ਅੱਛਾ, ਯਾਨੀ ਇਨਸਾਨ ਜਿਹੜਾ ਨਹੀਂ, ਦੇਖੋ ਇੱਕ ਬੈਠਾ ਉਹ ਅਮਰੀਕਾ ਦੇ ਆਖਰੀ ਕਿਨਾਰੇ 'ਚ, ਹੁਣ ਅਸੀਂ ਉੱਥੇ ਸੁਬਾਹ ਹੋ ਰਹੀ ਹੈ, ਅਸੀਂ ਇੱਥੇ ਰਾਤ ਹੋ ਰਹੀ ਹੈ, ਇੰਨਾ ਕੁ ਫਰਕ ਹੈ। ਉੱਥੇ ਬੰਦਾ 6.5 ਫੁੱਟ ਦਾ ਆਮ ਹੈ, ਇੱਥੇ 5-5.5 ਫੁੱਟ ਦਾ ਆਮ ਹੈ। ਅੱਛਾ, ਉੱਥੇ ਬੰਦੇ ਦੀ ਖੁਰਾਕ ਹੋ ਰਹਾ ਹੈ, ਇੱਥੇ ਖੁਰਾਕ ਹੋ ਰਿਹਾ, ਉੱਥੇ ਦਾ ਮੌਸਮ ਹੋ ਰਿਹਾ, ਇੱਥੇ ਦਾ ਮੌਸਮ ਹੋ ਰਿਹਾ, ਉਹਦੀ ਡੋਜ਼ ਹੋ ਰਿਹਾ, ਸਾਡੀ ਡੋਜ਼ ਹੋ ਰਿਹਾ। ਮੈਂ ਬੜੀ ਵੱਡੀ ਪ੍ਰੈਕਟੀਕਲ ਗੱਲ, ਕਿਉਂਕਿ ਮੈਂ ਰਿਕੁਆਇਰਮੈਂਟਸ ਹੋ ਰਹੇ ਨੇ ਸਾਡੀਆਂ ਹੋ ਰਹੇ ਨੇ, ਮੈਂ ਟੈਲੀਵਿਜ਼ਨ ਤੇ 1,000 ਲੈਕਚਰ ਦਿੱਤੇ ਨੇ, ਅੱਲਾ ਦੀ ਮਿਹਰਬਾਨੀ ਨਾਲ। 81 ਤੋਂ ਲੈ ਕੇ ਹੈਲਥ ਟਿਪਸ ਮੇਰਾ ਪ੍ਰੋਗਰਾਮ ਸੀ, ਟੀਵੀ ਕਲੀਨਿਕ, ਸਿਹਤ ਆਪਕੀ, ਮੌਸਮੀ ਬਿਮਾਰੀਆਂ, ਹੈਲਥ ਅਪਡੇਟ, ਮੇਰੇ 2.5-2.5 ਸਾਲ ਪ੍ਰੋਗਰਾਮ ਚੱਲੇ। ਮੈਂ ਲੋਕਾਂ ਨੂੰ ਐਜੂਕੇਟ ਕੀਤਾ, ਮੈਂ ਕਿਹਾ ਤੁਸੀਂ ਇਸ ਖਿੱਤੇ ਦੀ ਗੱਲ ਕਰੋ, ਗੱਲ ਕਰੋ ਲਾਹੌਰ ਦੀ, ਗੱਲ ਕਰੋ ਮੁਲਤਾਨ ਦੀ, ਗੱਲ ਕਰੋ ਹੈਦਰਾਬਾਦ ਸੱਖਰ ਦੀ, ਕੋਇਟਾ ਬਲੋਚਿਸਤਾਨ ਦੀ ਗੱਲ ਕਰੀਏ, ਅਸੀਂ ਪਿਸ਼ਾਵਰ ਦੀ ਗੱਲ ਕਰੀਏ, ਬੋਸਟਨ ਦੀ ਗੱਲ ਕਰਕੇ ਇੱਥੇ ਗੁਜ਼ਾਰਾ ਨਹੀਂ ਹੁੰਦਾ। ਇਹ ਬਿਲਕੁਲ ਮੈਂ ਬੜੀ ਪਤੇ ਦੀ ਗੱਲ ਕਰਦਾ ਪਿਆ। ਜੋ ਬੰਦਾ ਸੁਣ ਰਿਹਾ, ਅਗਰ ਤੇ ਇਸ ਖਿੱਤੇ ਦੇ ਮੰਦਾਲ ਨੂੰ ਦਿਲਚਸਪੀ ਹੈ ਤੇ ਜ਼ਰੂਰ ਸੋਚੇ, ਇੱਥੇ ਪੈਟਰਨ ਆਫ ਡਿਜ਼ੀਜ਼ ਬਿਲਕੁਲ ਮੁਖਤਲਿਫ ਹੈ, ਇੱਥੇ ਲੋਕਾਂ ਦਾ ਜਿਹੜਾ ਮਿਜ਼ਾਜ ਮੁਖਤਲਿਫ ਹੈ, ਲੋਕਾਂ ਦਾ ਜਿਹੜਾ ਲੋਕਾਂ ਦੀ ਟ੍ਰੀਟਮੈਂਟ ਹੈ ਉਹ ਵੀ ਕਦਰੇ ਉਸ ਹਿਸਾਬ ਨਾਲ ਨਹੀਂ ਕਰਨੀ ਚਾਹੀਦੀ। ਫਿਰ ਤੇ ਇਹ ਗੱਲ ਤੇ ਉਸ ਬੰਦੇ ਨੂੰ ਪਤਾ ਲੱਗੇਗੀ ਜਿਹਨੇ ਬਹੁਤ ਰਿਸਰਚ ਕੀਤੀ ਹੋਵੇਗੀ, ਜਿਹਨੇ ਵਰਕ ਕੀਤਾ ਹੈ, ਜਿਨ੍ਹਾਂ ਨੇ ਲੋਕਾਂ ਨੂੰ ਸਟੱਡੀ ਕੀਤਾ ਹੈ। ਮੈਂ ਗਿਆ, ਮੈਂ ਅਮਰੀਕਾ ਗਿਆ, ਮੈਂ ਵਾਸ਼ਿੰਗਟਨ, ਐਲਏ, ਨਿਊਯਾਰਕ, ਔਰਲੈਂਡੋ ਸੀ ਕਾਨਫਰੰਸ, ਮੈਂ ਪਾਕਿਸਤਾਨ ਰਿਪ੍ਰੈਜ਼ੈਂਟ ਕੀਤਾ, ਨਿਊਯਾਰਕ ਕੀਤਾ, ਉੱਥੇ ਰਿਸਰਚ ਪੇਪਰ ਪੜ੍ਹੇ ਨੇ। ਹੁਣ ਉੱਥੇ ਦੀਆਂ ਬਿਮਾਰੀਆਂ ਕਰਨ ਦੀਆਂ ਕੁਝ ਹੋਰ ਨੇ, ਸਾਡੀਆਂ ਕਰਨ ਦੀਆਂ ਬਿਮਾਰੀਆਂ ਕੁਝ ਹੋਰ ਨੇ। ਤੁਸੀਂ ਉੱਥੇ ਪਾਕਿਸਤਾਨ ਦੀਆਂ ਬਿਮਾਰੀਆਂ ਦੇ ਮਤਲਬ ਗੱਲ ਕਰਦੇ ਹੋ, ਲੋਕ ਹੈਰਾਨ ਨਹੀਂ ਹੁੰਦੇ ਕਿ ਪਾਕਿਸਤਾਨ 'ਚ ਇੰਨੀ ਵਰਸ ਸਿਚੁਏਸ਼ਨ ਕਿਉਂ? ਨਹੀਂ ਨਹੀਂ, ਉਹੀ ਵਜ੍ਹਾ ਪਤਾ ਕੀ ਜੀ, ਮੈਂ ਗੱਲ ਪੁੱਛੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਜੀ ਹੁਣ ਤੁਹਾਡਾ ਇੱਥੇ ਕੀ ਟਾਈਮ ਹੈ, ਰਾਤ ਦੇ ਟਾਈਮ ਮੇਰੀ ਗੱਲ, ਉਹਨਾਂ ਕਿਹਾ ਜੀ ਹੁਣ ਤੇ ਇੱਥੇ 8 ਵਜੇ, ਮੈਂ ਕਿਹਾ ਉੱਥੇ ਸੁਬਾਹ ਦੇ 8 ਵਜੇ ਨੇ, ਸਾਢੇ ਤੁਹਾਡੇ 'ਚ ਇੰਨਾ ਕੁ ਫਰਕ ਹੈ, ਉੱਥੇ ਦਿਨ ਹੁੰਦਾ ਤੇ ਇੱਥੇ ਰਾਤ ਹੁੰਦੀ, ਇੱਥੇ ਰਾਤ ਹੁੰਦੀ, ਜਿਸ ਤਰ੍ਹਾਂ ਸਾਡੀ ਰਸਮੋ ਰਿਵਾਜ਼ ਵੀ ਡਿਫਰੈਂਟ ਨੇ, ਜਿਹੜੀ ਚੀਜ਼ 'ਤੇ ਇੱਥੇ ਲੋਕ ਕਤਲ ਕਰ ਦਿੰਦੇ ਨੇ ਉੱਥੇ ਇੱਕ ਰੂਟੀਨ ਸਮਝੀ ਜਾਂਦੇ ਨੇ। ਇੱਥੇ ਕੋਈ ਗਲੀ 'ਚੋਂ ਲੰਘ ਜਾ ਨਹੀਂ ਪਿੰਡ ਦੇ 'ਚੋਂ ਖੁਗੂਰਾ ਮਾਰ ਕੇ ਤੁਹਾਨੂੰ ਗੋਲੀ ਮਾਰ ਦਿੰਦੇ, ਦੇਖੋ ਜੀ ਪਤਾ ਨਹੀਂ ਲੜਕੀ ਨੂੰ ਛੇੜਿਆ ਜਾਂ ਕਿਸੇ ਆਵਾਜ਼ਾਂ ਕੱਸਿਆ, ਉੱਥੇ ਇਸ ਗੱਲ ਨੂੰ ਕੋਈ ਗੱਲ ਨਹੀਂ, ਉੱਥੇ ਲੋਕੀ ਫਿਰ ਰਹੇ ਨੇ। ਮਤਲਬ ਮੈਂ ਜ਼ਿਆਦਾ ਤਫਸੀਲ 'ਚ, ਮਤਲਬ ਉੱਥੇ ਦਾ ਟ੍ਰੈਡੀਸ਼ਨਸ, ਉੱਥੇ ਦਾ ਮੌਸਮ, ਉੱਥੇ ਗੁਲਹਿਰੀਆਂ, ਤੁਸੀਂ ਸਾਡੇ ਛੋਟੀਆਂ ਛੋਟੀਆਂ ਉੱਥੇ ਬਿੱਲੀਆਂ ਜਿਹੜੀਆਂ ਗੁਲਹਿਰੀਆਂ ਨੇ, ਇਹ ਮੈਂ ਪ੍ਰੈਕਟੀਕਲ ਗੱਲ ਦੱਸਦਾ, ਉੱਥੇ ਦੀਆਂ ਚਿੜੀਆਂ ਕਾਲੀਆਂ ਨੇ, ਸਾਡੀਆਂ ਚਿੜੀਆਂ ਜਿਹੜੀਆਂ ਨੇ ਛੋਟੀਆਂ ਛੋਟੀਆਂ ਤੇ ਕੁਝ ਉਨੀਆਂ ਕਾਲੀਆਂ, ਮੈਂ ਮੇਰੀ ਆਬਜ਼ਰਵੇਸ਼ਨ ਹੈ, ਸ਼ਾਇਦ ਅੱਜ ਤੱਕ ਕਿਸੇ ਨੇ ਦੱਸੇ ਗੁਲਹਿਰੀਆਂ ਐਡੀਆਂ ਵੱਡੀਆਂ, ਬਿੱਲੀਆਂ ਜਿਹੜੀਆਂ ਜਿਹੜੀਆਂ ਨੇ, ਬੰਦੇ ਜਿਹੜੇ ਨੇ 6.5-7.5 ਫੁੱਟ ਦੇ ਬੰਦੇ ਆਮ ਫਿਰਦੇ ਪਏ, ਉਹਨਾਂ ਦੀ ਜਿਹੜੀ ਡੋਜ਼ ਹੈ ਉਹ ਪਾਕਿਸਤਾਨ ਦੇ ਬੰਦੇ ਨੂੰ, ਜਾਂ ਤੁਸੀਂ ਬੰਗਲਾਦੇਸ਼, ਸ਼੍ਰੀਲੰਕਾ ਚਲੇ ਜਾਓ, ਉੱਥੇ 4-4 ਫੁੱਟ ਦੇ ਬੰਦੇ ਨੇ, ਉੱਥੇ 4-4 ਫੁੱਟ ਦੇ ਬੰਦੇ ਨੇ, ਉਹਨੂੰ ਤੁਸੀਂ ਡੋਜ਼ ਕਿਸੇ ਨਾਲ ਸੈੱਟ ਕਰ ਸਕਦੇ ਹੋ। ਇਹ ਮੈਂ ਬੜੀ ਟੈਕਨੀਕਲ ਗੱਲ ਕਰ ਰਿਹਾ। ਡਾਕਟਰ ਸਾਹਿਬ, ਤੁਸੀਂ ਫਿਰ ਕਿਉਂ ਨਹੀਂ ਸੋਚਿਆ ਕਿ ਇਹਨਾਂ ਸਾਰੀਆਂ ਗੱਲਾਂ ਦੇ ਮਤਲਬ ਵੀ ਕਿਤਾਬ ਤੁਹਾਨੂੰ ਲਿਖਣੀ ਚਾਹੀਦੀ? ਨਹੀਂ ਨਹੀਂ, ਉਹਦੇ ਤੇ ਦੇਖੋ ਜੀ, ਅਸੀਂ ਆਪਣੀਆਂ ਸਾਰੀ ਗੁਜ਼ਾਰਿਸ਼ਾਂ ਬਣਾਈਆਂ, ਅਸੀਂ ਉਹਦੀ ਸਿਫਾਰਿਸ਼ਾਂ ਬਣਾਈਆਂ, ਰਿਕਮੈਂਡੇਸ਼ਨ ਇਸ ਬੁੱਕ ਦੇ ਵਿੱਚ ਨੇ ਮੇਰੇ ਕੋਲ। ਅੱਛਾ, ਅਸੀਂ ਸਾਰੀਆਂ ਕੀਤੀਆਂ, ਫਿਰ ਉਸ ਤੋਂ ਬਾਅਦ ਸਾਡੀ 3rd ਸਾਰ ਕੌਂਸਲ ਜਿਹੜੀ ਲਾਹੌਰ ਦੀ ਸੀ, ਉਹ ਤੋਂ ਬਾਅਦ ਨਸੀਰ ਖਾਨ ਸਾਹਿਬ ਉਸ ਵੇਲੇ ਵਫਾਕੀ ਵਜ਼ੀਰ ਸਿਹਤ ਸੀ, ਉਹ ਰਾਤੀ ਆਏ, ਉਹਨਾਂ ਨੇ ਡਿਨਰ ਬਲਕਿ ਤੁਹਾਡੇ ਜੰਗ ਦੇ ਤੌਰ ਨਾਲ ਮਿਊਜ਼ੀਕਲ ਪ੍ਰੋਗਰਾਮ ਵੀ ਸੀ, ਜਿਹੜਾ ਜੰਗ ਅਖਬਾਰ ਸੀ ਇਹਦੇ ਇਹਦੇ ਨਾਲ ਤੁਹਾਨੂੰ ਰਾਤ ਨੂੰ ਮਿਊਜ਼ੀਕਲ ਪ੍ਰੋਗਰਾਮ ਸੀ, ਬੜੇ ਅੱਛੇ ਅੱਛੇ ਆਰਟਿਸਟ ਆਏ, ਔਰ ਉਹਨਾਂ ਲੋਕਾਂ ਨੂੰ ਸਾਡੇ ਕਲਚਰ ਦਾ ਪਤਾ ਚੱਲਿਆ, ਇੰਡੀਆ ਤੋਂ ਲੋਕ ਆਏ, ਬੜੇ ਖੁਸ਼ ਹੋਏ, ਅਨਵਰ ਰਫੀ ਸੀ, ਉਹਨੇ ਰਫੀ ਦੇ ਗਾਣੇ ਗਾਏ, ਉਹਦੀ ਇਤਨੀ ਜ਼ਿਆਦਾ ਐਪਰੀਸੀਏਸ਼ਨ ਹੋਈ, ਲਾਈਕ ਦਿਸ। ਮਕਸਦ ਹੈ ਕਿ ਉਹ ਇੱਕ ਸਮਾਂ ਸੀ, ਉਹਦੇ 'ਚ ਨੌਲੇਜ ਵੀ ਐਕਸਚੇਂਜ ਕੀਤਾ, ਥੋੜ੍ਹਾ ਜਿਹਾ ਸੋਸ਼ਲ ਗੈਟ ਟੂਗੈਦਰ, ਔਰ ਜਿਸਲੇ ਖਾਲਿਦ ਮਕਬੂਲ ਸਾਹਿਬ ਨੇ ਉੱਥੇ ਡਿਨਰ ਦਿੱਤਾ, ਕੁਛ ਉਹਨਾਂ ਨੇ ਲੋਕਾਂ ਨੇ ਕਿਹਾ ਯਾਰ ਇਹ ਦੇਖੋ ਕਿਹੜੇ ਵਕਤਾਂ ਦਾ ਗਵਰਨਰ ਹਾਊਸ ਬਣਿਆ, ਜਿਸਲੇ ਕੰਬਾਈਨਡ ਇੰਡੀਆ ਸੀ, ਅੰਗਰੇਜ਼ਾਂ ਨੇ ਬਣਾਇਆ, ਇੱਕ ਕਲਚਰ ਸੀ, ਇੱਥੋਂ ਪੂਰਾ ਇਲਾਕਾ ਕੰਟਰੋਲ ਹੁੰਦਾ ਸੀ, ਇਹ ਜਿਹੜਾ ਗਵਰਨਰ ਹਾਊਸ ਲਾਹੌਰ ਹੈ, ਦਿੱਲੀ ਤੱਕ ਇਲਾਕਾ ਕੰਟਰੋਲ ਕਰਦਾ ਸੀ, ਉਧਰੋਂ ਕਰਾਚੀ ਤੱਕ, ਉਧਰੋਂ ਇਹ ਮਤਲਬ ਮਕਸਦ ਇਹ ਹੈ ਕਿ ਸਾਡਾ ਜਿਹੜਾ ਕਿਤਾਬ ਦੇ ਨਾਲ ਤਲਕ ਹੈ ਨੇ, ਉਹ ਤੇ ਨਾ ਦੇਖੋ ਮੈਂ ਤੁਹਾਨੂੰ ਫਿਰ ਪਿੱਛੇ ਲੈ ਜਾਂਦਾ, ਕਿੱਥੇ 5,000 ਸਾਲ ਪਹਿਲੇ ਜਿਸਲੇ ਮਹਾਤਮਾ ਬੁੱਧ ਦਾ ਜ਼ਮਾਨਾ ਸੀ, ਮਹਾਤਮਾ ਬੁੱਧ ਤੋਂ ਅੱਗੇ ਚੱਲਦੇ ਹੋ ਤੁਸੀਂ, ਰਾਮ ਚੰਦਰ ਦਾ ਆ ਜਾਂਦਾ, ਕ੍ਰਿਸ਼ਨ ਦਾ ਜ਼ਮਾਨਾ ਆ ਜਾਂਦਾ, ਫਿਰ ਅੱਗੇ ਚੱਲਦੇ ਜਾਂਦੇ ਹੋ, ਫਿਰ ਮੁਗਲੀਆ ਦੌਰ ਆ ਜਾਂਦਾ, ਮੁਗਲੀਆ ਦੌਰ ਚੱਲਦੇ ਹੋ, ਅਖੀਰ ਦੇ ਉੱਤੇ ਆ ਕੇ ਬਾਦਸ਼ਾਹ ਜ਼ਫਰ ਦੇ ਉੱਤੇ ਐਂਡ ਹੋ ਜਾਂਦਾ, ਫਿਰ ਅੰਗਰੇਜ਼ਾਂ ਦਾ ਦੌਰ ਆ ਜਾਂਦਾ। ਦੇਖੋ ਕਿ ਇੱਥੇ 2 ਦਫ਼ਾ ਯੂਰਪੀਅਨ ਫੌਜਾਂ ਆਈਆਂ ਨੇ, ਮੈਂ ਕਿਤਾਬ 'ਚ ਮੇਰੀ ਆਬਜ਼ਰਵੇਸ਼ਨ ਹੈ, ਆਮ ਤੁਹਾਨੂੰ ਨਹੀਂ ਪਤਾ ਹੋਏਗਾ, ਇੱਕ ਦਫ਼ਾ ਯੂਰਪੀ ਫੌਜ 2,000 ਸਾਲ ਪਹਿਲੇ ਆਈ, ਜਿਹੜੇ ਸਿਕੰਦਰ ਆਜ਼ਮ ਆਇਆ ਯੂਨਾਨ ਤੋਂ ਆਇਆ ਸੀ, ਬਿਲਕੁਲ ਮੈਸੀਡੋਨੀਆ ਤੋਂ, ਅਤੇ ਉਹਨੇ ਆ ਕੇ ਇੱਥੇ ਰਾਜਾ ਪੋਰਸ ਨਾਲ ਲੜਾਈ ਕੀਤੀ, ਉਹ ਤੋਂ ਅੱਗੇ ਮੁਲਤਾਨ ਜਾ ਕੇ ਮੁਲਤਾਨ ਫਤਿਹ ਕੀਤਾ, ਇੱਥੇ ਈਰਾਨ
ਇਹ ਬਲਕਿ ਤੁਹਾਡੇ ਫਿਰੋਜ਼ਪੁਰ ਦੇ ਕੋਲ ਵੀ ਛਾਉਣੀ ਸੀ, ਉੱਥੇ ਲੜਾਈ ਹੋਈ, ਉਹ ਲੜ ਕੇ ਅਖੀਰ ਉਹਨਾਂ ਨੇ ਪੰਜਾਬ ਨੂੰ ਟੇਕਓਵਰ ਕਰ ਲਿਆ। 1849 ਦੇ ਵਿੱਚ ਪੰਜਾਬ ਟੇਕਓਵਰ ਹੁੰਦਾ, ਮੈਂ ਹਿਸਟਰੀ ਦੱਸਦਾ ਕਿਤਾਬ ਦੀ। ਇਸ ਤੋਂ ਇੱਥੇ ਪਹਿਲਾ ਮੈਡੀਕਲ ਕਾਲਜ ਬਣਦਾ ਜਿੱਥੇ ਮੈਂ ਪੜ੍ਹਿਆ, ਕਿੰਗ ਐਡਵਰਡ ਮੈਡੀਕਲ ਕਾਲਜ ਅਤੇ ਮੇਓ ਹਸਪਤਾਲ ਲਾਹੌਰ। ਉਸ ਵੇਲੇ ਦਿੱਲੀ 'ਚ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਦੀ ਹਕੂਮਤ ਸੀ, ਉੱਥੇ ਮੁਗਲਾਂ ਦੀ ਸੀ, ਉੱਥੇ ਕੋਈ ਸਕੂਲ ਕਾਲਜ ਨਹੀਂ ਸੀ, ਉੱਥੇ ਕੋਈ ਮੈਡੀਕਲ ਦਾ ਕਾਲਜ ਨਹੀਂ ਸੀ, ਕੋਈ ਉੱਥੇ ਇਹੋ ਜਿਹੀ ਦਰਸਗਾਹ ਨਹੀਂ ਸੀ। ਅੰਗਰੇਜ਼ ਨੇ ਅੱਛੇ ਕੰਮ ਵੀ ਕੀਤੇ, ਉਹਨੇ ਸਾਨੂੰ ਇੱਕ ਦਰਸਗਾਹ ਬਣਾ ਕੇ ਦਿੱਤੀਆਂ, ਹੈਲਥ ਦਾ ਨਿਜ਼ਾਮ ਦੇ ਗਿਆ, ਬਹੁਤ ਕੁਝ ਦੇ ਗਿਆ, ਇੱਕ ਸੜਕਾਂ ਦਾ ਨਿਜ਼ਾਮ ਦੇ ਗਿਆ, ਰੇਲਵੇ ਦਾ ਨਿਜ਼ਾਮ ਦੇ ਗਿਆ, ਰੇਲਵੇ ਦਾ ਨਿਜ਼ਾਮ, ਇਰੀਗੇਸ਼ਨ ਦਾ ਦੁਨੀਆ 'ਚ ਸਭ ਤੋਂ ਅੱਛਾ ਨਿਜ਼ਾਮ, ਕਿਸੇ ਨਹਿਰੀ ਨਿਜ਼ਾਮ ਨਹੀਂ, ਮੇਰਾ ਮਕਸਦ ਹੈ। ਅੱਛਾ, ਉਹ 1849 ਜਦੋਂ ਹੋਇਆ ਤੇ ਇਸ ਤੋਂ ਮੈਂ ਗੌਰਮੈਂਟ ਕਾਲਜ ਲਾਹੌਰ ਵੀ ਪੜ੍ਹਿਆ, ਉਹਦੀ ਤੁਸੀਂ ਫੋਟੋ ਦੇਖੀ ਹੈ ਜੀ, ਮੈਂ ਯਾਨੀ ਉਸ ਵੇਲੇ ਪੜ੍ਹਿਆ ਜਿਹੜੇ ਈਸਟ ਔਰ ਵੈਸਟ ਪਾਕਿਸਤਾਨ ਸੀ, ਔਰ ਮੇਰੇ ਨਾਲ ਵੈਸਟ ਪਾਕਿਸਤਾਨ ਦੀ ਉਸ ਵੇਲੇ ਫੋਟੋਗ੍ਰਾਫ ਹੈ, ਸਾਡੇ ਨਾਲ ਬੰਗਲਾਦੇਸ਼ ਤੋਂ ਟਾਕਾ, ਰਾਜਸ਼ਾਹੀ, ਖੁਲਨਾ, ਮੇਮਨ ਸਿੰਘ, ਕਰਨਾਫੁਲੀ, ਬਲਕਿ ਉਹਨਾਂ ਦੇ ਸਬੂਰ ਖਾਨ ਇੱਕ ਮਿਨਿਸਟਰ ਸੀ ਕਮਿਊਨੀਕੇਸ਼ਨ ਦਾ ਮੁਆਸਲਾ ਦਾ, ਉਹਦਾ ਬੇਟਾ ਸਾਡਾ ਜਮਾਤੀ ਸੀ, ਸ਼ੇਖ ਮੁਜੀਬ ਦਾ ਭਤੀਜਾ ਸਾਡਾ ਜਮਾਤੀ ਹੁੰਦਾ ਸੀ, ਮਤਲਬ ਅਸੀਂ ਵੀ ਹੈਵ ਸੀਨ ਦਾ ਟਾਈਮ। ਉਹ ਤੋਂ ਬਾਅਦ ਠੀਕ ਹੈ, ਵਕਤ ਚੱਲਦਾ ਹੈ, ਕਦਰਾਂ ਵੀ ਚੇਂਜ ਹੋ ਜਾਂਦੀਆਂ। ਜਿਸ ਵਕਤ ਤੁਸੀਂ ਪੜ੍ਹ ਰਹੇ ਸੋ, ਤੁਸੀਂ ਗਵਰਨਮੈਂਟ ਕਾਲਜ ਲਾਹੌਰ ਦੀ ਜ਼ਿਕਰ ਕਰ ਰਹੇ ਹੋ, ਪੜ੍ਹ ਰਹੇ ਸੋ, ਤੁਹਾਨੂੰ ਲੱਗ ਰਿਹਾ ਸੀ ਕਿ ਤੁਸੀਂ ਆਉਣ ਵਾਲੀ ਜ਼ਿੰਦਗੀ ਵਿੱਚ ਤੁਸੀਂ ਇੱਕ ਖਾਸ ਮਕਾਮ ਤੇ ਜ਼ਿੰਦਗੀ ਦੇ ਤੁਸੀਂ ਪਹੁੰਚੋਗੇ? ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਮੈਂ ਆਈ ਬਿਲੋਂਗ ਟੂ ਸੁਰਗੋਦਾ, ਮੇਰਾ ਜਿਹੜਾ ਹੋਮ ਟਾਊਨ ਹੈ ਸੁਰਗੋਦਾ, ਬਿਲਕੁਲ, ਮੈਂ ਸੁਰਗੋਦਾ ਤੋਂ, ਸ਼ਾਈਨਾ ਦਾ ਸ਼ਹਿਰ, ਸ਼ਾਈਨਾ ਦਾ ਸ਼ਹਿਰ, ਤੇ ਮੇਰਾ ਜਿਹੜਾ ਨਿਕਨੇਮ ਵੀ ਸ਼ਾਈਨ ਹੈ। ਅੱਛਾ, ਘਰ ਵਾਲੇ ਜਿਹੜੇ ਸੀ ਮੈਂ ਸ਼ਾਈਨ ਦੇ ਨਾਮ ਤੋਂ, ਇਹ ਮੈਂ ਪਰਸਨਲ ਗੱਲ ਕਰ, ਨਸੁੱਲਾ ਮੇਰਾ ਸਰਕਾਰੀ ਨਾਮ ਹੈ। ਅੱਛਾ, ਮੈਂ ਸੁਰਗੋਦਾ ਚੋਂ ਜਿਸ ਵੇਲੇ ਮੈਂ ਟਾਪ ਕੀਤਾ, ਆਈ ਸਟੂਡ ਫਸਟ ਇਨ ਸੁਰਗੋਦਾ, ਮੈਂ ਵਾਹਿਦ ਲੜਕਾ ਸੀ ਜਿਹੜਾ 69 ਦੇ ਵਿੱਚ ਉੱਥੋਂ ਗਵਰਨਮੈਂਟ ਕਾਲਜ ਲਾਹੌਰ 'ਚ ਆ ਕੇ ਦਾਖਲ ਹੋਇਆ। ਫਿਰ ਮੈਂ ਉਸ ਹੋਸਟਲ 'ਚ ਰਿਹਾ ਜਿੱਥੇ ਇਲਾਮਾ ਇਕਬਾਲ ਰਹੇ ਨੇ, ਉਹਦਾ ਨਾਮ ਇਕਬਾਲ ਹੋਸਟਲ ਹੈ, ਔਰ ਇੱਕ ਬੜੀ ਵੈਲਿਊ ਉੱਥੇ ਆਉਂਦੇ ਹਾਂ, ਸਾਰੀ ਕੌਨਫੀਡੈਂਸ ਦਿੰਦੇ ਸੀ ਕਿ ਗਵਰਨਮੈਂਟ ਕਾਲਜ ਦਾ ਜਿਹੜਾ ਲੜਕਾ ਹੈ ਨੇ, ਹੀ ਇਜ਼ ਅਬਵ ਦੈਨ ਐਨੀ ਬਾਡੀ, ਬਿਲਕੁਲ, ਔਰ ਸਾਡਾ ਯਕੀਨ ਕਰੋ, ਸਾਡੇ ਮੁਕਾਬਲੇ 'ਤੇ ਕੋਈ ਕਾਲਜ ਨਹੀਂ ਸੀ ਜੋ ਹਮੇਸ਼ਾ ਟਾਪ ਕਰਦੇ ਸੀ, ਅਤੇ ਸਾਡਾ ਮੁਕਾਬਲਾ ਕੈਨੇਡ ਕਾਲਜ ਨਾਲ ਹੁੰਦਾ ਸੀ, ਅਤੇ ਬਾਡੀ ਲੈਂਗੁਏਜ ਹੀ ਅਲੱਗ ਹੋ ਜਾਂਦੀ ਸੀ, ਬਾਡੀ ਲੈਂਗੁਏਜ ਸ਼ੁਰੂ ਤੋਂ ਹੀ ਪਤਾ ਹੀ ਗੱਲ ਹੀ ਕੁਛ ਹੋ ਜਾਂਦੀ। ਹੁਣ ਦੇਖੋ ਨਾ ਤੁਸੀਂ ਗਵਰਨਮੈਂਟ ਕਾਲਜ ਨੇ ਕੀ ਪ੍ਰੋਡਿਊਸ ਕੀਤੇ, ਉਹਨਾਂ ਨੇ ਤੁਹਾਡਾ ਜਿਹੜਾ ਐਡਮਿਨ ਸਾਇੰਸਦਾਨ ਹੈ ਕਦੀਰ ਖਾਨ ਅਤੇ ਗਵਰਨਮੈਂਟ ਕਾਲਜ 'ਚ, ਪਹਿਲਾ ਨੋਬੇਲ ਪ੍ਰਾਈਜ਼ ਹੈ ਅਬਦੁਲ ਸਲਾਮ, ਅਤੇ ਉਹ ਵੀ ਉੱਥੋਂ, ਬਿਲਕੁਲ, ਯਾਨੀ ਪੋਇਟ ਆਫ ਦੀ ਈਸਟ ਇਲਾਮਾ ਇਕਬਾਲ ਹੈ, ਅਤੇ ਉਹ ਉੱਥੋਂ ਪੜ੍ਹੇ ਨੇ। ਤੁਸੀਂ ਹੁਣ ਵੀ ਦੇਖ ਲਓ ਕਿ ਈਵਨ ਸਾਡੇ ਮੌਜੂਦਾ ਪ੍ਰਾਈਮ ਮਿਨਿਸਟਰ ਯੂਸਰ ਦਾ ਗਿਲਾਨੀ, ਇਹ ਵੀ ਰੋਡ ਇਸ ਮੇਰੇ ਜ਼ਮਾਨੇ 'ਚ, ਮੇਰੇ ਤੋਂ 1 ਸਾਲ ਲੱਗੇ ਸੀ, ਇਹ ਨਿਊ ਹੋਸਟਲ 'ਚ ਰਹਿੰਦੇ ਸੀ, ਮੈਂ ਇਕਬਾਲ ਹੋਸਟਲ 'ਚ ਰਹਿੰਦਾ ਸੀ। ਅੱਛਾ, ਮਤਲਬ ਨਵਾਜ਼ ਸ਼ਰੀਫ ਸਾਹਿਬ ਜਿਹੜੇ ਨੇ, ਇਹ ਵੀ ਉੱਥੇ ਦੇ ਪੜ੍ਹੇ ਹੋਏ ਨੇ, ਸ਼ਬਾਜ਼ ਸ਼ਰੀਫ ਦੇ ਥੋੜ੍ਹੇ ਚੀਫ ਮਿਨਿਸਟਰ ਨੇ, ਇਹ ਵੀ ਉੱਥੇ ਦੇ ਪੜ੍ਹੇ ਨੇ, ਇਹ ਮੇਰੇ ਤੋਂ 1 ਸਾਲ ਲੱਗੇ ਹੁੰਦੇ ਸੀ, ਸ਼ਬਾਜ਼ ਸਾਹਿਬ ਮੇਰੇ ਤੋਂ 1 ਸਾਲ ਲੱਗੇ ਹੁੰਦੇ ਸੀ। ਮਤਲਬ ਇਸ ਕਾਲਜ, ਮੈਂ ਕਹਿੰਦਾ ਕਿ ਜਿਹੜਾ ਬੱਚਾ ਗਵਰਨਮੈਂਟ ਕਾਲਜ ਆ ਜਾਂਦਾ ਸੀ, ਸਾਡੇ ਨਾਲ ਜਿੰਨੇ ਸਟੂਡੈਂਟ ਨੇ ਇਸ ਵੇਲੇ ਟਾਪ ਪੋਜੀਸ਼ਨ 'ਤੇ, ਜੇ ਮੈਡੀਕਲ 'ਚ ਨੇ ਦੇ ਆਰ ਸੁਪਰ ਸਟਾਰ, ਜੇ ਬਿਊਰੋਕਰੇਸੀ ਤੇ ਉੱਥੇ ਵੀ ਸੁਪਰ ਸਟਾਰ, ਹੁਣ ਨਾਸਰ ਖੋਸਾ ਸਾਹਿਬ ਚੀਫ ਸੈਕਟਰੀ ਨੇ ਪੰਜਾਬ ਦੇ, ਤੇ ਇਹ ਵੀ ਉੱਥੇ ਮੇਰੇ ਤੋਂ 1 ਸਾਲ ਸੀਨੀਅਰ ਸੀ, ਇਹਨਾਂ ਦਾ ਭਾਈ ਆਸਫ ਸੈਦ ਖੋਸਾ ਮੇਰਾ ਕਲਾਸ ਫੈਲੋ ਵੀ ਸੀ ਤੇ ਹੋਸਟਲ ਫੈਲੋ ਵੀ ਸੀ। ਫਿਰ ਉਸ ਤੋਂ ਬਾਅਦ, ਇਸ ਤੋਂ ਪਹਿਲੇ ਸਲਮਾਨ ਸਦੀਕ ਸਾਹਿਬ ਰਹੇ ਨੇ, ਉਸ ਤੋਂ ਬਾਅਦ ਤੁਹਾਡੇ ਹੋਰ ਪਿੱਛੇ ਚਲੇ ਜਾਓ ਜਿੰਨੇ ਲੋਕ ਨੇ, ਜਿੰਨੇ ਲੋਕ, ਮਤਲਬ ਸਾਰੇ ਲੋਕ, ਦੇ ਆਰ ਇਨ ਲੀਡਿੰਗ ਪੋਜੀਸ਼ਨਸ, ਦੇ ਆਰ ਇਨ ਦ ਲੀਡਿੰਗ ਪੋਜੀਸ਼ਨ। ਅੱਛਾ ਡਾਕਟਰ ਸਾਹਿਬ, ਜ਼ਿੰਦਗੀ ਵਿੱਚ ਤੁਸੀਂ ਅੱਜ ਜਿਸ ਵਕਤ ਇੱਥੇ ਬੈਠੇ ਹੋ, ਤੁਸੀਂ ਲੋਕਾਂ ਨੂੰ ਕੀ ਪੈਗਾਮ ਦੇਣਾ ਚਾਹੋਗੇ ਕਿ ਕਿਤਾਬ ਨਾਲ ਕਿੰਨਾ ਖੁਦ ਨੂੰ ਜੋੜ ਕੇ ਰੱਖਣ, ਤੇ ਫਿਰ ਕਾਮਯਾਬੀ, ਕਾਮਰਾਨੀ ਔਰ ਇੱਕ ਖਾਸ ਮਕਾਮ ਜਿਹੜਾ ਉਹ ਮੁਕੱਦਰ ਹੁੰਦਾ ਇਨਸਾਨ? ਦੇਖਣਾ ਚੀਜ਼ ਹੈ, ਕਿਤਾਬ ਹੀ ਤੇ ਸਭ ਕੁਛ ਹੈ, ਬੰਦਾ ਤੇ ਦੇਖੋ ਤੂੰ ਆਉਂਦਾ ਨਹੀਂ ਜਿਹੜੀ ਦੁਨੀਆ 'ਚ, ਯਾਨੀ ਬੱਚਾ ਡਿਲੀਵਰ ਹੁੰਦਾ, ਉਹ ਕਿਤਾਬ ਨਹੀਂ ਪੜ੍ਹੇਗਾ ਤਾਂ ਤੂੰ ਜਾਹਲੇ ਮੁਤਲਕ ਹੈ। ਕਿਤਾਬ ਪੜ੍ਹੇਗਾ, ਕਿਤਾਬ 'ਚ ਉਹਨੂੰ ਆਪਣੀ ਹਿਸਟਰੀ ਦਾ ਓਰੀਜਨ ਦਾ ਪਤਾ ਚੱਲੇਗਾ, ਉਹਨੂੰ ਇਰਦ ਗਿਰਦ ਦੀ ਕਰੰਟ ਅਫੇਅਰ ਦਾ ਪਤਾ ਚੱਲੇਗਾ, ਉਹਨੂੰ ਪਤਾ ਚੱਲੇਗਾ ਮੈਂ ਕਿਸ ਤਰ੍ਹਾਂ ਕਦਮ ਚੁੱਕਣਾ, ਕਿਸ ਤਰ੍ਹਾਂ ਬਣਨਾ, ਕਿਸ ਪਾਸੇ ਜਾਣਾ, ਕਿਸ ਪਾਸੇ ਨਹੀਂ ਜਾਣਾ। ਅੱਛਾ, ਜਿਹੜੇ ਲੋਕ ਦੇਖੋ, ਚੀਜ਼ ਇਹ ਹੈ ਕਿ ਕਿਤਾਬ ਜਿਹੜੀ ਸਾਡੇ ਮੈਡੀਕਲ ਦੀਆਂ ਨੇ, ਅਸੀਂ ਤਾਂ ਇੰਨੀਆਂ ਕਿਤਾਬਾਂ ਪੜ੍ਹੀ ਦੀਆਂ, ਮੈਂ ਤੁਹਾਨੂੰ ਦੱਸਦਾ ਕਿ ਇਤਨੀਆਂ ਪੜ੍ਹੀ ਦੀਆਂ ਕਿ ਉਹ ਪੜ੍ਹ ਕੇ ਯਕੀਨ ਕਰੋ, ਇੱਕ ਇੱਕ ਸਵਾਲ ਤਿਆਰ ਕਰਨ ਅਸੀਂ 3-3 ਕਿਤਾਬਾਂ ਦੀ ਜ਼ਰੂਰਤ ਹੁੰਦੀ ਹੈ। ਇਸੇ ਤਰ੍ਹਾਂ ਤੁਸੀਂ ਲਾ ਦੀ ਤਰਫ ਚਲੇ ਜਾਓ, ਵਕਲਾ ਹਜ਼ਰਾਤ ਬੜੀ ਕਿਤਾਬਾਂ ਪੜ੍ਹਦੇ ਨੇ, ਔਰ ਮੈਂ ਅੱਲਾ ਦੀ ਮਿਹਰਬਾਨੀ ਨਾਲ ਮੈਂ ਤੁਹਾਨੂੰ ਵੀ ਦੱਸਾਂਗਾ, ਮੈਂ ਕਿਤਾਬਾਂ ਪੜ੍ਹੀਆਂ ਸੀ ਅਤੇ ਤੁਹਾਡੇ ਲਾਹੌਰ ਹਾਈ ਕੋਰਟ ਬਾਰ ਐਸੋਸੀਏਸ਼ਨ ਨੇ ਅੱਲਾ ਦੀ ਮਿਹਰਬਾਨੀ ਨਾਲ, ਮੈਂ ਹਾਲਾਂਕਿ ਮੈਡੀਕਲ ਡਾਕਟਰ ਹੈ, ਪਰ ਮੈਨੂੰ ਉਹਨਾਂ ਨੇ ਲਾਹੌਰ ਹਾਈ ਕੋਰਟ ਬਾਰ ਦੀ ਆਨਰੇਰੀ ਲਾਈਫ ਮੈਂਬਰਸ਼ਿਪ ਬੁਲਾ ਕੇ, ਪੂਰਾ ਉੱਥੇ ਸਮਾਂ ਸੀ, ਉਹਨਾਂ ਨੇ ਆਪਣੇ ਬਾ ਉੱਥੇ ਬੁਲਾ ਕੇ ਪੂਰਾ ਇੱਕ ਫੰਕਸ਼ਨ ਸੀ, ਰਾਜਾ ਬਸ਼ਾਰਤ ਸਾਹਿਬ ਵੀ ਸੀ ਉਸ ਵੇਲੇ ਲਾਅ ਮਿਨਿਸਟਰ ਮੌਜੂਦ, ਮੈਨੂੰ ਉਹਨਾਂ ਨੇ ਦਿੱਤੀ, ਆਈ ਐਮ ਦੀ ਓਨਲੀ ਡਾਕਟਰ ਕਿ ਮੈਡੀਕਲ ਡਾਕਟਰ ਇਨ ਰਿਕਗਨੀਸ਼ਨ ਟੂ ਮਾਈ ਸਰਵਿਸਿਸ। ਉਹ ਸਰਵਿਸਿਸ ਕੀ ਨੇ? ਕਿਤਾਬ ਦੀ, ਕਿਤਾਬ ਤੋਂ ਦੇਖੋ ਜਿੱਥੋਂ ਮਰਜ਼ੀ ਚਲੇ ਜਾਓ ਗੱਲ ਆ ਜਾਂਦੀ ਹੈ, ਕਹਿੰਦੀ ਓਪਨ ਦੀ ਬੁੱਕ, ਗੋ ਬਾਈ ਬੁੱਕ, ਜਿਹੜਾ ਬੰਦਾ ਬੁੱਕ ਦੇ ਮੁਤਾਬਕ ਚੱਲਦਾ ਉਹ ਸੌਖਾ ਰਹਿੰਦਾ, ਜਿਹੜਾ ਕਿਤਾਬ ਤੋਂ ਬਗੈਰ ਚੱਲਦਾ ਉਹ ਸੱਜੇ ਖੱਬੇ ਕਿਤੇ ਨਾ ਟੋਏ 'ਚ ਕਰਕੇ ਅਤੇ ਲੱਤਾਂ ਹੁੰਦੀਆਂ ਉੱਤੇ ਹੁੰਦੀਆਂ ਸਿਰ ਥੱਲੇ। ਡਾਕਟਰ ਸਾਹਿਬ, ਯਾਦ ਪੈਂਦਾ ਕਿ ਬਚਪਨ 'ਚ ਜਿਹੜੀ ਕਿਤਾਬ
इस्तफादा करना चाहिए ਉਹ ਬਸ ਅਰਬੀ ਚ ਪੜ੍ਹ ਕੇ ਤੁਸੀਂ ਰੱਖ ਲਓ ਅਰਬੀ ਵੀ ਪੜੋ ਉਹਦਾ ਵੀ ਸਵਾਬ ਹੈ ਲੇਕਿਨ ਉਹਦਾ ਤਰਜਮਾ ਪੜੋ ਉਹਨੂੰ ਸਮਝਣ ਵਾਸਤੇ ਉਹਨੂੰ ਅਮਲ ਕਰਨ ਵਾਸਤੇ ਉਹਨੂੰ ਆਪਣੀ ਜ਼ਬਾਨ ਵਿੱਚ ਸਮਝਣਾ ਬੜਾ ਜ਼ਰੂਰੀ ਪਹਿਲੀ ਕਿਤਾਬ ਤੇ ਸੀ ਬਿਲਕੁਲ ਇਸ ਤੋਂ ਬਾਅਦ ਫਿਰ ਅੱਗੇ ਜਿਹੜੇ ਅਸੀਂ ਚੱਲੇ ਹਾਂ ਫਿਰ ਮੈਂ ਜਿਹੜਾ ਇੰਗਲਿਸ਼ ਲਿਟਰੇਚਰ ਸੀ ਜਿਹਦਾ ਮੈਨੂੰ ਬੜਾ ਬਹੁਤ ਜ਼ਿਆਦਾ ਮੇਰਾ ਇੰਟਰਸਟ ਸੀ ਮੈਂ ਯਕੀਨ ਕਰੋ ਮੈਂ ਇਸ ਨੂੰ ਜੈਫਰੀ ਚੌਸਰ ਨੂੰ ਵੀ ਪੜਿਆ ਮੈਂ ਸ਼ੇਕਸਪੀਅਰ ਨੂੰ ਵੀ ਪੜਿਆ ਮਿਲਟਨ ਹਾਰਡੀ ਮੈਨੂੰ ਇੰਗਲਿਸ਼ ਨਾਲ ਬੜਾ ਇੰਟਰਸਟ ਸੀ ਲੇਕਿਨ ਵਾਲਦੈਨ ਦਾ ਮੇਰੀ ਵਾਲਦਾ ਦੀ ਖਾਹਿਸ਼ ਸੀ ਕਿ ਕਾਕਾ ਤੂੰ ਡਾਕਟਰ ਬਣਨਾ ਅੱਛਾ ਉਸ ਜ਼ਮਾਨੇ ਡਾਕਟਰਾਂ ਦਾ ਲੋਕਾਂ ਦੇ ਸਿਰ ਦੇ ਉੱਤੇ ਬੜਾ ਜਨੂਨ ਸੀ ਜਦੋਂ ਮੈਂ ਆਇਆ ਨਹੀਂ ਫੀਲਡ ਵਿੱਚ ਬਹੁਤ ਸੀ ਹੁਣ ਤਾਂ ਖੈਰ ਉਹ ਗੱਲ ਨਹੀਂ ਰਹਿ ਗਈ ਜੀ ਉਸ ਵੇਲੇ ਬਹੁਤ ਸੀ ਲੇਕਿਨ ਮੇਰਾ ਇੰਟਰਸਟ ਇੰਗਲਿਸ਼ ਵਾਲੇ ਪਾਸੇ ਸੀ ਅੱਛਾ ਹਾਲਾਂਕਿ ਮੇਰੀ ਫੀਲਡ ਨਹੀਂ ਸੀ ਉਹਦੇ ਬਾਵਜੂਦ ਮੈਂ ਇੰਗਲਿਸ਼ ਲਿਟਰੇਚਰ ਜਿਹੜਾ ਬੜਾ ਖੂਬਸੂਰਤੀ ਨਾਲ ਪੜਿਆ ਵੀ ਔਰ ਮੈਨੂੰ ਜਿਸ ਵੇਲੇ ਮੈਂ ਸਾਇੰਸ ਦੀ ਕਿਤਾਬ ਪੜ੍ਹ ਪੜ੍ਹ ਕੇ ਬੋਰ ਹੋ ਜਾਂਦਾ ਸੀ ਤੇ ਮੈਂ ਲਿਟਰੇਚਰ ਪੜ੍ਹਦਾ ਫਿਰ ਮੈਂ ਬਤਾ ਉਰਦੂ ਨੂੰ ਵੀ ਥੋੜਾ ਜਿਹਾ ਵਲੀ ਦਖਨੀ ਦੀ ਮੈਂ ਕਿਤਾਬ ਪੜ੍ਹੀ ਇਮਰਾਓ ਜਾਨ ਦਾ ਅੱਛਾ ਜਿਹੜਾ ਪਹਿਲਾ ਉਰਦੂ ਦਾ ਨਾਵਲ ਹੈ ਮੈਂ ਤੁਹਾਨੂੰ ਨੌਲੇਜ ਇਜ਼ਾਫਾ ਕਰ ਪਹਿਲਾ ਇੰਗਲਿਸ਼ ਪੋਇਟ ਜਿਹੜਾ ਸੀ ਜੈਫਰੇ ਚੌਸਰ ਸੀ ਅੱਛਾ ਪਹਿਲਾ ਇੰਗਲਿਸ਼ ਪੋਇਟ ਤੇ ਪਹਿਲੇ ਦਾ ਨਾਵਲ ਸੀ ਨੇ ਉਹ ਵਲੀ ਦਖਨੀ ਦੀ ਕਿਤਾਬ ਸੀ ਤੋ ਆਪਣਾ ਅਮਰਾਓ ਜਾਨਾ ਦਾ ਅਮਰਾਓ ਜਾਨਾ ਦਾ ਅਮਰਾਓ ਜਾਨਾ ਵਾਹ ਅੱਛਾ ਫਿਰ ਅੱਜ ਕੱਲ ਕਿਨੂੰ ਪੜ੍ਹ ਰਹੇ ਅੱਜ ਕੱਲ ਮੈਂ ਜਿਹੜਾ ਪੜ੍ਹ ਰਿਹਾ ਜੀ ਹਕੀਕਤ ਵਾਲੀ ਗੱਲ ਹੈ ਮੈਂ ਡੈਫਨੈਸ ਉੱਤੇ ਬਹਿਰਾ ਪਾਉਂਦੇ ਉੱਤੇ ਮੈਂ ਪੂਰੀ ਦੁਨੀਆ ਤੋਂ ਚੀਜ਼ਾਂ ਲੈਂਦਾ ਮਟੀਰੀਅਲ ਇਕੱਠਾ ਕਰਦਾ ਪਿਆ ਕਿਉਂਕਿ ਮੈਂ ਹੁਣ ਹੀਅਰਿੰਗ ਫਾਰ ਆਲ ਤੇ ਕੰਮ ਕਰਦਾ ਪਿਆ ਸੁਣਨਾ ਸਭ ਤੇ ਮੇਰੀ ਹੁਣ ਜ਼ਿੰਦਗੀ ਦਾ ਜਿਹੜਾ ਮੇਨ ਸਾਰਾ ਮੇਰਾ ਪਾਰਟ ਹੈ ਕਿ ਜਿੰਨੇ ਹਜ਼ਾਰਾਂ ਲੱਖਾਂ ਬੱਚਿਆਂ ਨੂੰ ਮੈਂ ਠੀਕ ਕਰ ਜਾਂ ਲੋਕਾਂ ਨੂੰ ਠੀਕ ਕਰ ਜਾਂ ਦੇਖੋ ਜਿੰਨੀ ਕੋਸ਼ਿਸ਼ ਹੋ ਜਾਏ ਕਈ ਮੇਰਾ ਕਹਿੰਦੇ ਡਾਕਟਰ ਸਾਹਿਬ ਹੀਅਰਿੰਗ ਫਾਰ ਆਲ ਮੈਂ ਕਿਹਾ ਜਿਹੜਾ ਤੁਸੀਂ ਕਿਹਾ ਸੀ ਐਜੂਕੇਸ਼ਨ ਫਾਰ ਆਲ ਬਿਲਕੁਲ ਦੇਖੋ ਜਿੰਨਾ ਹੋ ਸਕਿਆ ਠੀਕ ਹੈ ਤੁਸੀਂ ਆਪਣੇ ਆਪਣੇ ਐਂਡ ਤੇ ਸਭ ਆਪਣਾ ਆਪਣਾ ਰੋਲ ਪਲੇ ਕਰਦੇ ਰਹੇ ਮੈਨੂੰ ਅੱਲਾ ਮੀਆਂ ਅਹਿਮਦ ਦੇ ਮੈਂ ਹੁਣ ਇਸ ਲਈ ਜਿਹੜਾ ਬਹਿਰਾਪਨ ਔਰ ਗੁੰਗਾਪਨ ਦੇ ਉੱਤੇ ਪੂਰੀ ਦੁਨੀਆ ਤੋਂ ਇੰਟਰਨੈਟ ਤੋਂ ਵੀ ਚੀਜ਼ਾਂ ਲੈਂਦਾ ਕਿਤਾਬਾਂ ਨਾਵਲ ਸਾਰੀ ਆਪਣੇ ਲਾਇਬ੍ਰੇਰੀਜ਼ ਬੁੱਕਸ ਇੰਟਰਨੈਸ਼ਨਲ ਕਾਨਫਰੰਸਿਸ ਮੇਰੀਆਂ ਦਿਨ ਜਿੰਨੀਆਂ ਦੇਖੀਆਂ ਨੇ ਮੈਂ ਯਾਨੀ ਆਈ ਰਿਪ੍ਰੈਜੈਂਟ ਪਾਕਿਸਤਾਨ ਵਾਸ਼ਿੰਗਟਨ ਆਲਸੋ ਸਾਡੀ ਉੱਥੇ ਔਰਲੈਂਡੋ 'ਚ ਕਾਨਫਰੰਸ ਸੀ ਉਹ 'ਚ ਵੀ ਹੀਅਰਿੰਗ ਦੇ ਉੱਤੇ ਸੀ ਬਲਕਿ ਉਸ ਕੋਕਲੀਅਰ ਇੰਪਲਾਂਟ ਇੱਕ ਛੋਟਾ ਜਿਹਾ ਜਾਦੂਈ ਆਲਾ ਸੀ ਉਹਦੇ ਮਤਲਬ ਦੱਸਿਆ ਜੇ ਕੰਨ ਦੇ ਪਿੱਛੇ ਲਾ ਦਿਓ ਜੀ ਚਿਪ ਇੱਕ ਛੋਟੀ ਸਾਰੀ ਜਿਹੜੀ ਛੋਟੇ ਜਿਹੇ ਬੱਚੇ ਦੇ ਲਾ ਦਿਓ ਸੁਣਨਾ ਲਾ ਜਾਂਦਾ ਜੋ ਸੁਣੇਗਾ ਤੇ ਬੋਲੇਗਾ ਵੀ ਅਸਲ ਇਹ ਕਿ ਹੁਣ ਮੈਂ ਜਿਹੜਾ ਟਫ ਕੰਮ 'ਚ ਪੈ ਗਿਆ ਲੇਕਿਨ ਇਹ ਵੀ ਕਿਸੇ ਨੇ ਕਰਨਾ ਜੇ ਪਤਾ ਇੱਥੋਂ ਜਦੋਂ ਮੈਂ ਬੋਰ ਹੁੰਦਾ ਤੇ ਫਿਰ ਮੈਂ ਕਦੀ ਕਦੀ ਜਿਹੜਾ ਨਹੀਂ ਲਿਟਰੇਚਰ ਜਿਹੜਾ ਹੈ ਜੈਫਰੇ ਚੌਸਰ ਨੂੰ ਪੜ੍ਹ ਲਈਦਾ ਮਿਲਟਨ ਹਾਰਡੀ ਉਹ ਯਕੀਨ ਕਰੋ ਉਹਦੇ ਨਾਲ ਇਨਸਾਨ ਦੇ ਜ਼ਿਹਨ ਵਿੱਚ ਅਸੂਦਗੀ ਪੈਦਾ ਹੁੰਦੀ ਹੈ ਔਰ ਇਨਸਾਨ ਦੇ ਜਿਹੜੇ ਲਤੀਫ ਜਜ਼ਬਾਤ ਹੈ ਉਭਰਦੇ ਨੇ ਬੰਦਾ ਸਾਇੰਸ ਪੜ੍ਹ ਕੇ ਸਵਾਏ ਕਸੀਫ ਜਜ਼ਬਾਤ ਦੇ ਹੋਰ ਕੁਛ ਨਹੀਂ ਹੁੰਦਾ ਯਕੀਨ ਕਰੋ ਜਿਹੜਾ ਸਿਰਫ ਸਾਇੰਸ ਪੜ੍ਹਦਾ ਨੇ ਮੈਡੀਕਲ ਹੈ ਫਿਜ਼ਿਕਸ ਕੈਮਿਸਟਰੀ ਉਹ ਬੇਚਾਰਾ ਫਿਰ ਨਾਰਮਲ ਇਨਸਾਨ ਨਹੀਂ ਰਹਿ ਜਾਂਦਾ ਮੈਂ ਦੇਖਿਆ ਉਹਦੀ ਅੱਖਾਂ 'ਤੇ ਐਨਕ ਲੱਗੀ ਹੁੰਦੀ ਹੈ ਸਿਰੋਂ ਦਾ ਗੰਜਾ ਹੋਇਆ ਹੁੰਦਾ ਤੇ ਇੰਜ ਬਸ ਉਹ ਬੁੱਤ ਜਿਹਾ ਹੁੰਦਾ ਉਹਦੇ ਵਿੱਚ ਚਾਰ ਮਹੀਨੇ ਵਿੱਚ ਜ਼ਿੰਦਗੀ ਦੀ ਰਾਨਾਈਆਂ ਨਹੀਂ ਹੁੰਦੀਆਂ ਖੂਬਸੂਰਤੀਆਂ ਰੰਗ ਨਹੀਂ ਹੁੰਦੇ ਬਿਲਕੁਲ ਲਾਈਫ ਦੇ ਗਲੇਅਰ ਆਂਦੀ ਹੈ ਥੋੜੇ ਥ੍ਰਿਲ ਆਂਦੀ ਹੈ ਜਦੋਂ ਤੁਸੀਂ ਲਿਟਰੇਚਰ ਪੜ੍ਹਦੇ ਹੋ ਔਰ ਦੇ ਨਾਲ ਹੁਣ ਮੈਂ ਜਦੋਂ ਬੋਰ ਹੋ ਜਾਂਦਾ ਤੇ ਕਿਸੇ ਵੇਲੇ ਅਸੀਂ ਮਿਊਜ਼ਿਕ ਵੀ ਹੈ ਮਿਊਜ਼ਿਕ ਜਿਹੜਾ ਹੈ ਬੜਾ ਜ਼ਰੂਰੀ ਹੈ ਇਨਸਾਨ ਦੀ ਜ਼ਿਹਨੀ ਸਿਹਤ ਵਾਸਤੇ ਜਿਸ ਵੇਲੇ ਥੋੜਾ ਜਿਹਾ ਮਿਊਜ਼ਿਕ ਸੁਣ ਲੈਂਦਾ ਕਿਸੇ ਵੀ ਤਰੀਕੇ ਨਾਲ ਉਹਨੂੰ ਥੋੜਾ ਜਿਹਾ ਸੂਦਿੰਗ ਜਿਸਾ ਐਗਰੋਥੈਰੇਪੀ ਹੈ ਤੁਸੀਂ ਜਾ ਕੇ ਰੇਸ ਕੋਰਸ ਲਾਰੈਂਸ ਗਾਰਡਨ ਜਾਂਦੇ ਹੋ ਸਬਜ਼ ਪੱਤੇ ਹਰਿਆਲੀ ਦੇਖਦੇ ਹੋ ਤਾਂ ਤੁਹਾਡੀ ਅੱਖਾਂ ਨੂੰ ਤਰਾਵਟ ਹੁੰਦੀ ਹੈ ਬਿਲਕੁਲ ਸਹੀ ਓਪਨ ਏਅਰ ਜਿਹੜੇ ਸਿਰਫ ਇਨਡੋਰ ਐਕਸਰਸਾਈਜ਼ ਕਰਦੇ ਨੇ ਨਮਾਜ਼ ਪੜ੍ਹਨੀ ਚਾਹੀਦੀ ਹੈ ਕੁਰਾਨ ਪੜ੍ਹਨਾ ਚਾਹੀਦਾ ਕੁਰਾਨ ਮੈਂ ਤਰਜਮੇ ਨਾਲ ਬਲਕਿ ਮੇਰੇ ਪ੍ਰੋਫੈਸਰ ਮੁਮਤਾਜ਼ ਹਸਨ ਨੇ ਮੈਨੂੰ ਦੱਸਦੇ ਹੁੰਦੇ ਨੇ ਪੁੱਛਦੇ ਕਾਕਾ ਕਿੰਨਾ ਪੜ੍ਹਿਆ ਉਹ ਕਿਤਾਬ ਜਿਹੜਾ ਮੈਂ ਫਿਰ ਕੋਈ ਪੜ੍ਹ ਕੇ ਫਿਰ ਅੱਗੇ ਅਸੀਂ ਡਿਸਕਸ ਵੀ ਕਰੀਦਾ ਉਹਦੇ ਵਿੱਚ ਜੋ ਕੁਝ ਨਿਕਲਦੀ ਹੈ ਨੀ ਇਨਸਾਨ ਦੇ ਵਾਸਤੇ ਕੰਪਲੀਟ ਰਹਿਨਮਾਈ ਹੈ ਅਗਰ ਉਹਨੂੰ ਤੁਸੀਂ ਤਰਜਮਾ ਕਰਕੇ ਨਿਰਾ ਅਰਬੀ ਚ ਜਿਹੜਾ ਪੜ੍ਹਨਾ ਉਹ ਠੀਕ ਹੋ ਚ ਲਮੀ ਨੇ ਸਵਾਬ ਦੇਣਾ ਹੈ ਬਿਲਕੁਲ ਲੇਕਿਨ ਅੱਲਾ ਨੇ ਇਹ ਵੀ ਪੁੱਛਣਾ ਤੂੰ ਇੱਥੇ ਅਮਲ ਕੀਤਾ ਸੀ ਕੀਤਾ ਇਹਨੂੰ ਸਮਝਿਆ ਕਿ ਨਹੀਂ ਸਮਝਿਆ ਕਿਉਂਕਿ ਰਾਹ ਹਿਦਾਇਤ ਹੈ ਸਭ ਵਾਸਤੇ ਨਾ ਯਾਨੀ ਕੁਰਾਨ ਜਿਹੜਾ ਹੈ ਉਹ ਮੈਂ ਅੱਜ ਵੀ ਪੜ੍ਹਦਾ ਸਵੇਰ ਉੱਠੀਦਾ ਪੜ੍ਹੀਦਾ ਰਾਤ ਨੂੰ ਬਸ ਮੈਂ ਜਾ ਕੇ 2 ਵਜੇ ਪੜ੍ਹ ਲੈਂਦਾ ਤਰਜਮਾ ਨਾਲ ਮੈਂ ਜ਼ਰੂਰ ਪੜ੍ਹਦਾ ਲੇਕਿਨ ਜਿਹੜੀ ਮੈਂ ਆਇਤ ਪੜ੍ਹਦਾ ਮੈਂ ਉਹਦਾ ਤਰਜਮਾ ਜ਼ਰੂਰ ਪੜ੍ਹਦਾ ਬਹੁਤ ਔਰ ਉਹ ਕੋਸ਼ਿਸ਼ ਕਰਦਾ ਕਿ ਆਪਣੇ ਆਪ ਦੇ ਉੱਤੇ ਮੈਂ ਉਹਨੂੰ ਅਪਲਾਈ ਕਰਾਂ ਔਰ ਦੁਨੀਆ ਦੇ ਉੱਤੇ ਸਭ ਤੋਂ ਵੱਡੀ ਕਿਤਾਬ ਔਰ ਸਭ ਤੋਂ ਅੱਛੀ ਕਿਤਾਬ ਕੁਰਾਨ ਹੈ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਬੜਾ ਜ਼ਬਰਦਸਤ ਅੱਜ ਦਾ ਪ੍ਰੋਗਰਾਮ ਰਿਹਾ ਔਰ ਕਿਤਾਬ ਦੋਸਤੀ ਦੇ ਹਵਾਲੇ ਨਾਲ ਯਕੀਨਨ ਤੁਹਾਡੀਆਂ ਗੱਲਾਂ ਸੁਣ ਕੇ ਲੋਕਾਂ ਦਾ ਤਬੀਅਤ ਲੋਕਾਂ ਦਾ ਮਿਜ਼ਾਜ ਕਿਤਾਬ ਵੱਲ ਯਕੀਨਨ ਮਾਇਲ ਹੋਏਗਾ ਔਰ ਤਰੱਕੀ ਵੱਲ ਯਕੀਨਨ ਮਾਇਲ ਹੋਏਗਾ ਜ਼ਰੂਰ ਕਰਾਂਗਾ ਮੇਰਾ ਕੰਮ ਜ਼ਰੂਰ ਕਨਵੇ ਕਰਨਾ ਕਿਉਂਕਿ ਮੈਂ ਜਿਹੜਾ ਹੁਣ ਜੇ ਤੱਕ ਕਿਤਾਬ ਤੇ ਵਰਕ ਕਰ ਰਿਹਾ ਉਹ ਹੈ ਬਹਿਰਾਪਨ ਜੀ ਡੈਫਨੈਸ ਇਹ ਬੜਾ ਵੱਡਾ ਰੋਲ ਹੈ ਠੀਕ ਇਹ ਗੱਲ ਜ਼ਰੂਰ ਆਨ ਏਅਰ ਕਰਨਾ ਅਸੀਂ ਮੈਂ ਕੰਮ ਕਰ ਰਿਹਾ ਜਿਹੜੀ ਬੁੱਕ ਹੀਅਰਿੰਗ ਫਾਰ ਆਲ ਸੁਣਨਾ ਸਭ ਕੇ ਲਈ ਜੀ ਅਸੀਂ ਇਹ ਫੈਸਿਲਿਟੀ ਸਾਰਿਆਂ ਨੂੰ ਦੇਣੀ ਮੈਨੂੰ ਮਲੇਸ਼ੀਆ ਕੁਆਲਾਲੰਪੁਰ ਜੀ ਦੀ ਇਹ ਫੋਟੋ ਤੁਸੀਂ ਦੇਖੀ ਨੇ ਉੱਥੇ ਉਹਨਾਂ ਨੇ ਕਿਹਾ ਸੀ ਕਿ ਆਪਣੇ ਮੁਲਕ ਜਾਓ ਫਾਈਟ ਅਗੇਂਸਟ ਡੈਫਰੈਂਸ ਮੈਂ ਸੋ ਨਾਓ ਆਈ ਐਮ ਦੀ ਸਰਵਿੰਗ ਚੇਅਰਮੈਨ ਆਫ ਡੈਫਰੈਂਸ ਫਾਊਂਡੇਸ਼ਨ ਆਫ ਪਾਕਿਸਤਾਨ ਅਸੀਂ ਗੁੰਗੇ ਬਾਰੇ ਬੱਚੇ ਜਿਹੜੇ ਨੇ ਜਮਾਦਰੂ ਨੇ ਉਹਨਾਂ ਨੂੰ ਵੀ ਠੀਕ ਕਰਨਾ ਜਿਹੜੇ ਬੁੱਢੇ ਬੰਦੇ ਨੇ ਜਿਹੜੇ
ਤਿੰਨਾਂ ਦੇ ਪੋਲੀਓ ਤੇ ਹਰ ਕੋਈ ਬੋਲਦਾ ਜੀ, ਬਿਨਾਈ ਦੇ ਉੱਤੇ ਅੰਧਾਪਨ ਤੇ ਬੋਲਦਾ, ਸੁਣਨੇ ਦੇ ਉੱਤੇ ਬੜੀ ਘੱਟ ਗੱਲ ਹੋਈ। ਥੋੜੀ ਬਹੁਤ ਮੈਂ ਗੱਲ ਕੀਤੀ ਹੈ 81 ਤੋਂ ਲੈ ਕੇ ਜਿਹੜੇ ਮੈਂ ਜ਼ਿਆਉਲ ਅਕ ਸਾਹਿਬ ਨੂੰ ਮਿਲਿਆ। ਸਸਲ ਕਰ ਰਹੇ ਹੋ? ਹਾਂ, 81 ਤੋਂ ਮੈਂ ਸ਼ੁਰੂ ਕੀਤਾ। ਜ਼ਿਆਉਲ ਅਕ ਸਾਹਿਬ ਨਾਲ ਮੇਰੀ ਮੁਲਾਕਾਤ ਹੋਈ, ਮੈਂ ਉਹਨਾਂ ਨੂੰ ਕਿਹਾ ਜੀ ਨੱਕ ਕੰਨ ਗਲੇ ਦੇ ENT ਦੇ ਸੈਂਟਰ ਨੇ ਡਾਇਗਨੋਸਟਿਕ ਕੇ ਚਾਰਾਂ ਸੂਬਾਈ ਦਾਰੁਲ ਹਕੂਮਤਾਂ 'ਚ ਬਣਾਓ ਨਾ, ਕੋਇਟਾ, ਪਿਸ਼ਾਵਰ, ਕਰਾਚੀ, ਲਾਹੌਰ ਵਾਸਤੇ ਮੇਰੇ ਕਹਿਣ 'ਤੇ ਡਾਇਰੈਕਟਿਵ ਇਸ਼ੂ ਕੀਤਾ। ਉੱਥੋਂ ਇਹ ਸਟਾਰਟ ਹੁੰਦਾ ਅਤੇ ਇਹ ਸਾਰਕ 'ਚ ਵੀ ਅਸੀਂ ਡਿਸਕਸ ਕੀਤਾ। ਇਹ ਫਿਰ ਯਕੀਨ ਕਰੋ ਕਿ ਅਸੀਂ ਜਿਹੜੀ ਦਿੱਲੀ ਦੀ ਕਾਨਫਰੰਸ ਸੀ ਉੱਥੇ ਵੀ ਇਹ ਗੱਲ ਹੋਈ, ਕਿਉਂਕਿ ਸੁਣਨਾ ਜਿਹੜਾ ਨਹੀਂ ਇਹ ਬੜਾ ਵੱਡਾ ਜ਼ਰੂਰੀ ਹੈ। ਜੋ ਕੁਝ ਤੁਹਾਡਾ ਮੇਰਾ ਸਿਲਸਿਲਾ अगर एक बच्चा सुनदा नहीं है छोटी उम्र च, यह ना उहदा इंतजार करो जी दो साल बाद चाचा बोले से तीन साल, अगर सुनदा नहीं है ईवन छे महीने तो भी अर्लीयर द बैटर इट इज। बच्चे नूं छोटा जिहा हेयरिंग एड ला दिओ, बच्चा सुनने के काबिल भी हो जाएगा, बोलेगा। तो मेरा पैगाम है हेयरिंग फॉर ऑल, सुनना सब के लिए। बहुत शुक्रिया डॉक्टर साहब, बड़िया जबरदस्त अज की सिटिंग गलां रही और तुहाडा यह पैगाम हेयरिंग फॉर ऑल जिहड़ा है असीं लैके असीं चलांगे, तो यकीनन लोकां वास्ते बहुत बेहतर, बहुत बड़ी बेहतरी। उस घर दे च रोशनी आ जांदी जिथे गूंगा बहरा बच्चा ठीक हो जाए। और यह मुल्क फतह करने तो वड्डी गल है, एक बच्चा गूंगा बहरा ठीक कर लो ने जी, वो एक वड्डा मुल्क फतह करने नाल वो वड्डी थोड़ी अचीवमेंट है और थोड़े वास्ते एक सवाब दा जरिया। बिल्कुल जी जनाब, ऐसी साडा अज दा प्रोग्राम और इस तरह दी मजीद शख्सियात दे नाल तुहाडी मुलाकात दा सिलसिला जोड़े रखांगे। इस वेले इजाजत चाहांगी, रब रखा।